साल 2017 दे विच बेअदबी दे मुद्दे ते इन्नी सियासत होई कि सत्ता पलट हो गया। प्रकाश सिंह बादल हरां दी सरकार चली गई ते कैप्टन अमरिंदर सिंह दी सरकार आ गई। हुण एक नवीं सरकार आ गई है चन्नी साहब दी ते उह वी आ के बेअदबी ते बयान देने उन्होंने शुरू कर दित्ते। मैं के पी सिंह टू द पॉइंट तुहाडा सब दा स्वागत करदा। मिस्टर चन्नी ने बयान दित्ते ते उस बयान दे नाल नाल श्रोमणी गुरद्वारा प्रबंधक कमेटी के प्रधान बीबी जगीर कौर ने भी बयान दिए। उन्होंने केसगढ़ साहब बेअदबी का मुद्दा चुकया, नारको टैसट कराने की मांग की गई है मुलजम की। इस तो अलावा पश्चाताप समागम होया तख्त श्री केसगढ़ साहब विखे, उत्थे सारे ने हाजरी भरी है। इस तो अलावा कुंवर विजय प्रताप सिंह जिहड़े कि इस जांच के नाल जिन्हों का बड़ा वड्डा तल्लुक रहा गोलीकांड की जांच के नाल, उन्होंने भी बयान दिए। अब सारे सवाल पूछने हैं, सारे धिरों को पूछने हैं ते सवाल यही पूछांगे बेअदबी ते बयानां तों अगे कि पहला बयानबाजी सुन लीए होई की है। गुरु साहब की बेअदबी उस दी जो इंसाफ पंथ नूं चाहिए गुरु नूं मिलना चाहिए वो इंसाफ दवाया जाएगा। सो मैं ये बेनती करांगी कि ये जिहड़ी हरकत है सरकार नूं असीं चिट्ठी लिख चुके हैं और अज भी मैं मंग करती हूँ भोग तो बाद कि ये पहला तो नारको टैसट दूसरा ब्रेन मैपिंग ये जरूर कराया जाए ता जो असलीयत जिहड़ी है वह सामने आ सके। दूजी जिहड़ी गल कि सिंह साहब जी ने उस दिन बैठ के इत्थे पांच मैंबरी कमेटी बनाई है, उन्होंने रिपोर्ट 25 तरीक तक तैयार करने वास्ते कहा कि अंदरले पासे भी की कुछ होया किदा किदा होया कि ड्यूटी सी किने कोई कुताही की हो किथे कोई अणगहली हुई हो रिपोर्ट 25 तक आ रही है। साडी रिपोर्ट जिहड़ी फरीदकोट की सैशन अदालत दे विच पेंडिंग है और हाई कोर्ट वालों जिसनू खारिज किया गया है डबल बेंच के सामने साडे वालों अपील की गई है, उस दे विच साडा सहयोग करते हैं। फिर मैं कहांगा कि हाँ वो वाकई वो चाहते हैं कि इंसाफ हो। वड्डा सवाल इस डिबेट के असं ये रख रहे हैं पंजाब 2022 के सियासी दंगल के माहौल सिरजन की तैयारी सियासत। इस सवाल से बहस होगी पैनल जिहड़ा साडे नाल है उन्हां तारुफ करा रहे हैं तो उस तो बाद डिबेट शुरू करांगे। हरदीप सिंह किंगरा फॉर्मर IFS ऑफिसर ने ते भारत सरकार दे विच ए सैकटरी रह चुके ने सकत्तर रह चुके हैं। किंगरा साहब चीफ मीडिया पैनलिस्ट ने कांग्रेस से ते इन्हां दा ही स्वागत करते हैं। हरदीप सिंह किंगरा उस इलाके नाल संबंध रखते हैं जिथों ये मुद्दा सारा शुरू होंदा। हरदीप सिंह किंगरा तुहाडा बहुत स्वागत है। विरसा सिंह बलटोआ श्रोमणी अकाली दल के आगू ने विरसा सिंह बलटोआ इन्हों मुद्दों पर बड़ी बेबाकी ना बोलते हैं तो खास करके जो मिस्टर सैनी का जिक्र आता उदो विरसा सिंह बलटोआ आपकी सारी पार्टी को पासे रख के बड़ी बेबाकी ना बोलते हैं। फॉर्मर CPS ने तो हुण इन्हों मुद्दों पर कि बेबाकी ना बोल पाते हैं वो इन्हें समझने की कोशिश करेंगे। विरसा सिंह बलटोआ तुहाडा बहुत स्वागत है। मालविंदर सिंह कंग आम आदमी पार्टी के स्पोक्सपर्सन है तो इन मुद्दों पर पार्टी इन्हों की खास तौर पर मलविंदर सिंह कंग नूं भेजती है। कंग साहब स्टूडेंट लीडर रहे हैं, इस तो अलावा भारतीय जनता पार्टी इन्होंने किसान संघर्ष करके छड़ती खेती कानूना करके छड़ी तो हुण कंग साहब लगातार ये कह रहे हैं कि इंसाफ मिलना चाहिए, जे इंसाफ नहीं मिलेगा तो इन्हों की धिर है जी वो दोनों धिर के अगे खड़ेगी। मलविंदर सिंह कंग तुहाडा बहुत स्वागत है। कुलदीप सिंह धालीवाल भारतीय जनता पार्टी स्पोक्सपर्सन है, इन्हें धिर पहला श्रोमणी अकाली दल के नाल सी, इन्ह की भाईवाली दे विच बरगाड़ी बेअदबी हुई है तो ये उस इलाके का संबंध रखते हैं जिथे गोलीकांड भी होया कोटपुरा का संबंध रखते हैं। कुलदीप सिंह धालीवाल तुहाडा बहुत स्वागत है। धालीवाल साहब सब तो पहला सवाल हरदीप सिंह किंगरा, किंगरा साहब कैप्टन साहब बड़ा कुछ कह के सत्ता में आए थे, हुण चन्नी साहब ने भी शुरुआत इत्थों ही की है। हरदीप सिंह किंगरा ये बयानबाजियों के नाल बाकी जिहड़े मुद्दे हैगे आ उन्हां नूं पासे रखण की तैयारी तो नहीं सियासत हरदीप सिंह किंगरा, क्योंकि इंसाफ मिलन की उम्मीद है जी पंजाब कहता सानू लगता नहीं तुहाडे तों। किंगरा साहब KP जी मैं तुहानू एक गल कहना चाहना गा कि जो अकाली दल के मौजूदा प्रधान सरदार सुखबीर सिंह बादल ने कही है कि जिस भी इंसान ने जिस भी जथेबंदी ने जिस भी सियासी पार्टी ने साहिब श्री गुरु ग्रंथ साहब की बेअदबी की या ऑर्गेनाइज की उहदा कख ना रवे ते रहना भी नहीं। मैं इस सरदार सुखबीर सिंह दे बयान तो शुरू करदा और मैं एंडोर्स करदा इस बयान नूं, मेरी भी परम परमात्मा अगे अरदास है कि उन्हां दा कख ना रवे जी उह सियासी जमात है चाहे वह इंडिविजुअल है चाहे कोई संस्था है और रहना भी नहीं। मैनूं हरदीप सिंह किंगरा इंडोर्स करदे होए हरदीप सिंह किंगरा तुसीं आपदे पुराने मुख्यमंत्री ते इल्जाम तां नहीं लगा रहे मिस्टर किंगरा?
देखो मैं पुराने मुख्यमंत्री दे इको इल्जाम ला रहा हाँ। मैं भारत सरकार च बड़ी लंबी नौकरी की है ब्यूरोक्रेसी दे विच साढ़े चार साल दुनिया की किसी इनकुआरी नहीं लगते लोकी बाहर ने मुल्क केस की इनकुआरी 6 महीने च करके फाए भी टंग देंगे अगले 6 महीन च तुम मैं ये दसो जिस अफसर ने साढ़े चार साल लगाए तुम उस अफसर के गुण गाने हो कुंवर विजय प्रताप सिंह के मैं उन्होंने एक सवाल पूछता कुंवर विजय प्रताप सिंह बयान देने बंद करे इस इशू के उत्ते साढ़े चार साल लाने के भी भागीवार से इन डिले करने वो हिस्सेदार से इस गल ठीक मेरा सवाल एक है तुहानू उस तो बाद डिबेट ओपन कर दूंगा हरदीप सिंह किंगरा कि कुंवर विजय प्रताप सिंह ते कैप्टन अमरिंदर सिंह दोनों ने इंसाफ नहीं होने दिता ਇਹ ਕਹਿਣਾ ਚਾਹ ਰਹੇ ਹੋ ਤੁਸੀਂ ਤਾਂ ਬਿਲਕੁਲ ਬਿਲਕੁਲ ਨਹੀਂ ਹੋਣ ਦਿੱਤਾ ਔਰ ਇਹ ਇਹ ਕਲਪ੍ਰਿਟ ਨੂੰ ਬਚਾਉਣ ਦੀ ਕੋਸ਼ਿਸ਼ ਸੀ ਕੇਪੀ ਕਿਹੜੀ ਮਜਬੂਰੀ ਸੀ ਅਕਾਲੀ ਦਲ ਦੇ ਸੁਪਰੀਮੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿ ਇੱਕ ਕ੍ਰਿਮੀਨਲ ਪੁਲਿਸ ਆਫੀਸਰ ਨੂੰ ਪੰਜਾਬ ਦਾ ਡੀਜੀਪੀ ਲਾਇਆ ਜਾਵੇ ਉਹ ਮਜਬੂਰੀ ਜਨਤਾ ਜਾਣਨਾ ਚਾਹੇਗੀ ਇਹਨਾਂ ਦੋਨਾਂ ਲੀਡਰਾਂ ਦੇ ਕੋਲੋਂ ਚਲੋ ਠੀਕ ਠੀਕ ਕਿ ਤੁਸੀਂ ਦੱਸੋ ਤੁਹਾਡੀ ਕਿਹੜੀ ਮਜਬੂਰੀ ਸੀ ਤੁਹਾਡੀ ਕਿਹੜੀ ਉਹਦੇ ਕੋਲੇ ਕਲਾ ਸੀ ਉਹਨੇ ਮਰੋੜੀ ਜੀ ਦੀ ਵਜ੍ਹਾ ਨਾਲ ਤੁਸੀਂ ਉਹਨੂੰ ਡੀਜੀਪੀ ਲਾਇਆ ਠੀਕ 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 ਹੈ ਹਰਦੀਪ ਸਿੰਘ ਜੇ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ ਉਹ ਡੀਜੀਪੀ ਲੱਗ ਹੀ ਨਹੀਂ ਸਕਦਾ ਰੂਲ ਹੈ ਮੈਂ ਤੁਹਾਨੂੰ ਕੋਰਟ ਕਰ ਸਕਦਾ ਹਾਂ ਹਰਦੀਪ ਸਿੰਘ ਜੀ ਵਾਪਸ ਆ ਜਾਊਗਾ ਸਰ ਵਾਪਸ ਆ ਜਾਊਗਾ ਸਰ ਉਹ ਸ਼ਖਸ ਨੇ ਬੇਅਦਬੀ ਵੇਲੇ ਵੀ ਉਹ ਡੀਜੀਪੀ ਸੀ ਤੇ ਗੋਲੀ ਕਾਂਡ ਵੇਲੇ ਵੀ ਉਹ ਡੀਜੀਪੀ ਸੀ ਠੀਕ ਠੀਕ ਹੈ ਮੈਂ ਵਾਪਸ ਆ ਜੀ ਇਨਕੁਆਰੀ ਵੇਲੇ ਵੀ ਉਹ ਡੀਜੀਪੀ ਸੀ ਠੀਕ ਠੀਕ ਹੈ ਮੈਂ ਵਾਪਸ ਆ ਜਾਊਗਾ ਹਰਦੀਪ ਸਿੰਘ ਜੀ ਸਾਫ ਹੋਏਗਾ ਠੀਕ ਹੈ ਹਰਦੀਪ ਸਿੰਘ ਜੀ ਵਾਪਸ ਆ ਜਾਊਗਾ ਵਿਰਸੇ ਨੇ ਵਲਟੂਆ ਡੀਜੀਪੀ ਸੈਣੀ ਜਿਹੜੇ ਰਹੇ ਆ ਉਸ ਵੇਲੇ ਸਾਰੇ ਇਲਜ਼ਾਮ ਉਹਨਾਂ ਤੇ ਲਾ ਕੇ ਤੁਹਾਡੀ ਸਰਕਾਰ ਨੂੰ ਬਰੀ ਕਰ ਦਈਏ ਵਿਰਸਾ ਸਿੰਘ ਵਲਟੋਆ ਨੇ ਦੇਖੋ ਉਦਰਾਵ ਨੇ ਗਿਆ ਕਿ ਸਾਡੀ ਸਰਕਾਰ ਸਮੇਂ ਜਿਹੜੀਆਂ ਇਹ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਅਸੀਂ ਵਾਰ ਵਾਰ ਕਹਿੰਦੇ ਹਾਂ ਕਿ ਜਿੱਥੇ ਸਮੁੱਚੇ ਸਿੱਖ ਜਗਤ ਨੂੰ ਦੁੱਖ ਹੈ ਉੱਥੇ ਹੋ ਸਕਦਾ ਕਿ ਸਾਨੂੰ ਸਭ ਤੋਂ ਵੱਧ ਦੁੱਖ ਹੋਵੇ ਤੇ ਨਾਲ ਅਸੀਂ ਇਸ ਕਰਕੇ ਸ਼ਰਮਿੰਦਾ ਕਿ ਸਾਡੀ ਸਰਕਾਰ ਸਮੇਂ ਹੋਈ ਔਰ ਇਹ ਵੀ ਕੋਈ ਦਰਾਵਾ ਨਹੀਂ ਗਿਆ ਕਿ ਅਸੀਂ ਸ਼ੁਰੂ ਤੋਂ ਕਹਿੰਦੇ ਰਹੇ ਹਾਂ ਕਿ ਇੱਕ ਸਾਜਿਸ਼ ਦੇ ਤਹਿਤ ਚਾਹੇ ਉਹ ਦੇਸ਼ ਵਿਰੋਧੀ ਸ਼ਕਤੀਆਂ ਨੇ ਸੀ ਚਾਹੇ ਪੰਜਾਬ ਵਿਰੋਧੀ ਸ਼ਕਤੀਆਂ ਸੀ ਚਾਹੇ ਸਿੱਖ ਵਿਰੋਧੀ ਸ਼ਕਤੀਆਂ ਸੀ ਤੇ ਚਾਹੇ ਪੰਜਾਬ ਦੇ ਅੰਦਰ ਰਾਜਨੀਤਿਕ ਵਿਰੋਧੀ ਸ਼ਕਤੀਆਂ ਸੀ ਅਜਿਹੇ ਲੋਕਾਂ ਦੀ ਇਹ ਮੰਸ਼ਾ ਸੀ ਤੇ ਉਸ ਮੰਸ਼ਾ ਦੇ ਤਹਿਤ ਬੇਅਦਬੀ ਕੀਤੀ ਗਈ ਤੇ ਕਿਉਂਕਿ ਸਰਕਾਰ ਬਦਲ ਗਈ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਆ ਗਈ ਤੇ ਉਸ ਸਰਕਾਰ ਨੇ ਜਿਹਨੇ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਸੀਗੇ ਇਨਵੈਸਟੀਗੇਸ਼ਨ ਕਰਕੇ ਤਹਿ ਤੱਕ ਪੁੱਜ ਕੇ ਉਹਨਾਂ ਲੋਕਾਂ ਨੂੰ ਜਿਹੜੀਆਂ ਸਖ਼ਤ ਸਜ਼ਾਵਾਂ ਦੇਣੀ ਚਾਹੀਦੀ ਸੀ ਹੁਣ ਮੈਂ ਬੇਨਤੀ ਕਰੂੰਗਾ ਕਿੰਗਰਾ ਸਾਹਿਬ ਨੂੰ ਕਿ ਕਿੰਗਰਾ ਸਾਹਿਬ 2015 ਦੇ ਵਿੱਚ ਘਟਨਾਵਾਂ ਵਾਪਰਦੀਆਂ ਨੇ ਪੰਜਾਬ ਸਮੁੱਚਾ ਹਿੱਲ ਕੇ ਰਹਿ ਜਾਂਦਾ ਆ ਤੇ ਉਸ ਤੋਂ ਬਾਅਦ ਉਸ ਸਮੇਂ ਦੀ ਮੌਜੂਦਾ ਸਰਕਾਰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੱਦੀ ਹੈ ਤੇ ਸੈਸ਼ਨ ਦੇ ਵਿੱਚ 295 ਇਹ ਜਿਹੜੀ ਬੇਅਦਬੀ ਦੀ ਮੰਗ ਕਰਕੇ ਆਇਆ ਕਿਸੇ ਵੀ ਧਾਰਮਿਕ ਗ੍ਰੰਥ ਦੀ ਉਹ 2 ਸਾਲ ਹੈ ਸ਼ਾਇਦ ਹਾਂਜੀ ਉਹਨੂੰ ਵਧਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨੂੰ ਜਿਹੜਾ ਆ ਉਮਰ ਕੈਦ ਦਾ ਪ੍ਰਾਵਧਾਨ ਕੀਤਾ ਗਿਆ ਔਰ ਕੁਦਰਤੀ ਤੁਹਾਨੂੰ ਪਤਾ ਕਿ ਉਹ ਜਿਹੜੇ ਜਿਹੜੇ ਅਜਿਹੇ ਬਿੱਲ ਹੁੰਦੇ ਨੇ ਕਾਨੂੰਨ ਹੁੰਦੇ ਨੇ ਇਹ ਦਿੱਲੀਓਂ ਪਾਸ ਹੋ ਕੇ ਇਹ ਫਿਰ ਜਿਹੜੇ ਆ ਅਖੀਰ ਰਾਸ਼ਟਰਪਤੀ ਦੀ ਮੋਹਰ ਲੱਗਣ ਤੋਂ ਬਾਅਦ ਜਿਹੜਾ ਆ ਇਹ ਲਾਗੂ ਹੁੰਦੇ ਤੇ ਸਰਕਾਰ ਬਦਲ ਜਾਂਦੀ ਹੈ ਅਕਾਲੀ ਦਲ ਦੀ ਤੇ ਸਰਕਾਰ ਬਣ ਜਾਂਦੀ ਕੈਪਟਨ ਅਮਰਿੰਦਰ ਸਿੰਘ ਦੀ ਤੇ ਉਹਦੇ ਉੱਤੇ ਆਬਜੈਕਸ਼ਨ ਲੱਗ ਕੇ ਆ ਜਾਂਦਾ ਆ ਕਿ ਕੇਵਲ ਗੁਰੂ ਗ੍ਰੰਥ ਸਾਹਿਬ ਬਾਰੇ ਹੀ ਕਿਉਂ ਉਮਰ ਕੈਦ ਬਾਕੀ ਗ੍ਰੰਥਾਂ ਬਾਰੇ ਕਿਉਂ ਨਹੀਂ ਇਹ ਪਤਾ ਹੀ ਹੈ ਸਾਰਿਆਂ ਨੂੰ ਇਹ ਬਾਕੀ ਗ੍ਰੰਥਾਂ ਬਾਰੇ ਕਿਉਂ ਨਹੀਂ ਇਹਦਾ ਜਵਾਬ ਦੇਣ ਦੀ ਬਜਾਏ ਵੀ ਜਾਂ ਅਸੀਂ ਸਾਰੇ ਧਾਰਮਿਕ ਗ੍ਰੰਥਾਂ ਬਾਰੇ ਬੇਅਦਬੀ ਜਿਹੜੀ ਹੈ ਉਮਰ ਕੈਦ ਦੀ ਕਰ ਦਿੰਦੇ ਹਾਂ ਤੇ ਜਾਂ ਇਹ ਕਹਿੰਦੇ ਕਿ ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਲਿਵਿੰਗ ਗ੍ਰੰਥ ਗੁਰੂ ਨੇ ਜਾਗਤ ਜੋਤ ਨੇ ਇਸ ਕਰਕੇ ਜਿਹੜਾ ਆ ਇਹ ਉਮਰ ਕੈਦ ਦੀ ਸਜ਼ਾ ਰੱਖੀ ਗਈ ਆ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਤੇ ਉਹ ਜਿਹੜੀ ਸਜ਼ਾ ਭੋਂ ਕੇ 2 ਦੀ 2 ਰਹਿ ਗਈ ਹੈ ਤੇ ਬੰਦਾ ਜੇ ਕੋਈ ਬੇਅਦਬੀ ਕਰਦਾ ਆ ਤੇ ਜੇਲੇ ਮਗਰੋਂ ਜਾਂਦਾ ਆ ਤੇ ਛੁੱਟ ਕੇ ਪਹਿਲੋਂ ਬਾਹਰ ਆ ਜਾਂਦਾ ਤੇ ਬਾਕੀ ਰਹਿ ਗਈ ਗੱਲ ਜਿਹੜੀ ਹੈ
मिस्टर सैनी की ना सैनी विरसा सिंह वलटोहा जदों बेअदबी दी घटनावां नहीं सी वापरियां जां मंदभागी घटनावां नहीं सी वी वापरियां तो विरसा सिंह वलटोहा उदों वी विरोध करदा सी। पर मैं एक पुछना चाहुंदा कि महंदम मुहम्मद मुस्तफा जिहड़ा अज इहनां दी पार्टी दा प्रधान दा सलाहकार उहदा रिकॉर्ड फुल है जिथे जिथे उह एस एस पी रहा आ झूठे मुकाबले नहीं हुए उत्थे 15 15 16 16 17 17 साल दे मुंडे घर चो चुक चुके सवाल किए जाएंगे इजहार आलम का भी किया जाऊगा तो मुहम्मद मुस्तफा का भी किया जाऊगा के पी एस गिल का भी किया जाऊगा सबका डी जी पी सैनी का भी किया जाऊ फिर सारे सवाल किए जाएंगे बटुआ साहब फिर सारे सारे मिले हुए हैं सारे ने इदा किया फिर बटुआ साहब नहीं कोई दरावा नहीं पर मैनू यह दस देन कि जहार आलम डीजीपी किने लाया सी डीजीपी केड़ी सरकार च रहा सीगा कैप्टन अमरिंदर सिंह होरां दी पिछली सरकार च डीजीपी रहा सी ना जहार आलम ते ओ डीजीपी जे उन्होंने डीजीपी शिप हंडाई है ਇਹਨਾਂ ਸਰਕਾਰ ਚ ਹੰਡਾਈ ਹੈ ਹੁਣ ਚਟੋਪਾਲ ਆਏ ਮੈਂ 1 ਮਿੰਟ ਮੇਰੀ ਗੱਲ ਸੁਣੇ ਜਿਹਨਾਂ ਦੀ ਚਰਚਾ ਚੱਲਦੀ ਬਲਟਵਾ ਸਾਹਿਬ ਤੁਸੀਂ ਨਕੋਦਰ ਕਿਉਂ ਮਨਫੀ ਕਰ ਰਹੇ ਹੋ ਫਿਰ ਨਹੀਂ ਮੈਂ ਕੋਈ ਨਕੋਦਰ ਮਨਫੀ ਨਹੀਂ ਕਰਦਾ ਉਸ ਸਮੇਂ ਤੋਂ ਬਾਅਦ 3 ਵਾਰਾ ਕਾਂਗਰਸ ਦੀ ਸਰਕਾਰ ਆ ਗਈ ਤੇ ਨਕੋਦਰ ਦੀ ਜੇ ਅਕਾਲੀ ਦਲ ਨੇ ਨਹੀਂ ਕੀਤਾ ਤੁਸੀਂ ਕਹਿੰਦੇ ਜੇ ਅਕਾਲੀ ਦਲ ਵਾਲੇ ਬਚਾਉਣਾ ਚਾਹੁੰਦੇ ਸੀ ਤੁਸੀਂ ਇਹ ਉਸ ਸਮੇਂ ਜਿਸ ਤਰ੍ਹਾਂ ਦੇ ਹਾਲਾਤ ਸੀ ਪੰਜਾਬ ਦੇ ਜੋ ਕੁਝ ਪੰਜਾਬ ਦੇ ਅੰਦਰ ਵਾਪਰ ਰਿਹਾ ਸੀਗਾ मैं क्योंकि मैं खुद जेल च सीगा मैनूं ज्यादा उन्हां घटनावां बारे नहीं पता पर 3 वार कांग्रेस दी सरकार उस तों बाद आ चुकी है 92 च 2002 च ते 2017 च इह दस दिन हुण अज जिहड़ा कैप्टन अमरिंदर सिंह होरां बयान दित्ता इस बारे केपी जी 1 मिंट सुन लिया चन्नी साहब ने तो दित्ता कि असीं सजावां देवांगे पर कैप्टन अमरिंदर सिंह होरां ने आपदे बयान दे विच जिक्र कीता आ मैनू कहिंदे सी कि बेअदबीआं दे दोषियां दे दोष दे विच पातलां नूं फड़ के अंदर दे दे फलाणे केस च मजीठिया नूं फड़ के दे दे उन्हें क्या कानून दे मुताबक काम हुंदा ते जे हुण जुरत है ते फड़ के इहनां नूं अंदर दे बिलकुल उन्होंने बयान दित्ता जी बिलकुल एक होर सुन लिया जी परसों रात 4 घंटे मीटिंग चली ते उस तों पहला नवजोत सिंह सिद्धू सुखी रंधावा सारे अज अहम फैसले होणगे ते निकले विचों की जदों बैंदे ने किंगरा साहब वर्गे आई एस ऑफिसर तो दादी आ जी फैसले ला दे मुताबक होंदे आ फैसले रूल दे मुताबक होंदे आ निजमां दे मुताबक होंदे आ संविधान दे मुताबक होंदे आ स्टेजी बयानां दे मुताबक जां प्रेस कॉन्फ्रेंसां विच छड्डियां होई स्टेटमेंटां दे मुताबक नहीं हुंदा इस करके साडी इन्नी कि बेनती आ बहुत सख्त हो गई बड़ी गंदी सियासत कर ली घट्टो घट रहम करो हुण ते तुहानूं खमियाजा भी भुगतना पै रिहा आ चलो 80 सीटां हुण ते जुतियो जुती होवो एक वड्डे कदावर जी दा गुण गाउंदे सी ओ कह के मैनू जलील करके बेइज्जत करके पासे कीता गया इस तों बाद किस्मत की हो सकदी चलो मैं एक छोटा ब्रेक लूंगा ब्रेक तो वापस आवांगे बेअदबी ते बयानां तों अगे की हैगा साडा सवाल ही है सिर्फ बयानबाजी हो रही है कि बाकी मुद्दियां नूं पासे करन दे लई इह बयानबाजियां हो रही हैं जां वाकई इह संजीदा है की है इस करके सवाल असीं पुछ रहे बेअदबी ते बयानां तों अगे की है वापस आ के फिर पुछूंगा बेअदबी ते बयानां तों अगे की असीं वड्डा सवाल पुछ रहे हां पंजाब च 2022 दे सियासी दंगल लई किहड़ा माहौल सिरजण दी तैयारी सियासत मलविंदर सिंह कंग कुंवर विजय प्रताप तुहाडे विच चले गए आ जस्सी जोरा सिंह तुहाडे नाल चले गए आ मलविंदर सिंह कंग कांग्रेस कह रही है कुंवर विजय प्रताप नूं बयानबाजियां करनियां बंद कर देनियां चाहीदियां क्योंकि उन्नी भागीदार है जिन्हें कैप्टन अमरिंदर सिंह भागीदार है जिहड़ा इंसाफ दे विच देरी होई है मिस्टर कंग नहीं नहीं देखो ये ते पल्ला झाड़न दी गल है किंगरा साहब दी और कांग्रेस दी कुंवर विजय प्रताप ते एक ऑफिसर सी ना बदल दिंदे प्रताप बाजवा नवजोत सिद्धू पिछले सुनील जाखड़ भी पिछले 4.5 साल एक भी केस नहीं जितया नलैकियां तो इन्होंने रही है ते कुंवर विजय प्रताप से क्यों पल्ला झाड़ी जाने हूँ कुंवर विजय प्रताप से एक ऑफिसर सी उस टीम का जिहड़ी कि कांग्रेस के मिनिस्टर ने सीएम साहब नूं कह के बनवाई सी कि संगतां नूं बेअदबी का जिहड़ा कि पंथक सरकार वेले हुई सी उहदा जस्टिस देना है न्याय देना है उहनूं फाइल लाउणा जिहड़े बंदिया ने यह कपूत की है ना तो 2.5 साल च अकाली दल जस्टिफाई कर पाया और अकाली दल तो पंथक अपने आप में घुमाते हैं मैनू नहीं समझ आ रही भी पोचे क्यों पाई जाते हैं मनन
ਇਹ ਸਾਡੇ ਗਲਤੀਆਂ ਹੋਈਆਂ ਕਿਉਂ ਬਚਾਈ ਗਏ ਬੇਅਦਬੀ ਕਰਨ ਵਾਲਿਆਂ ਨੂੰ ਤੇ ਕਿੰਗਰਾ ਸਾਹਿਬ ਵੀ ਉਹੀ ਬੋਲੀ ਬੋਲੀ ਜਾਂਦੇ ਆ ਹੁਣ ਜਦੋਂ ਰਹਿ ਗਏ ਛੇ ਮਹੀਨੇ ਵੀ ਰਹਿ ਗਏ ਰਹਿ ਚਾਰ ਹੀ ਗਏ ਆ ਤੇ ਅਖੇ ਸੀਐਮ ਬਦਲਤਾ ਜੀ ਫਲਾਨਾ ਬਦਲਤਾ ਤੇ ਬਦਲ ਕੇ ਬੰਦੇ ਉਹੀ ਨਾਲ ਤੁਰੇ ਫਿਰਦੇ ਆ ਜਿਹੜੇ ਕਿ ਸਾਰੇ ਨੈਕਸਸ 'ਚ ਸਾਰੇ ਮਾਫੀਆ 'ਚ ਪਹਿਲਾਂ ਨਾਲ ਸੀਗੇ ਜਿਹੜੇ ਕਿ ਸਾਢੇ ਚਾਰ ਸਾਲ ਮਨਿਸਟਰੀਆਂ ਹਾਂ ਸਾਰੇ ਸੁੱਖ ਸੁਵਿਧਾਵਾਂ ਸਰਕਾਰ ਦੀਆਂ ਜਿਹੜੀਆਂ ਹੈਂਡਲ ਦੇ ਰਹੇ ਆ ਤੇ ਇਹਨੇ ਪੱਲਾ ਝੜਨ ਵਾਲੀ ਗੱਲ ਹੈ ਵੀ ਉਹਨੇ ਕੀਤਾ ਜੀ ਉਹਨੇ ਕੀਤਾ ਜਿਹੜਾ ਉਹਨਾਂ ਨੂੰ ਤੁਸੀਂ ਬਚਾਈ ਜਾਂਦੇ ਹੋ ਮਲਵਿੰਦਰ ਸਿੰਘ ਕੰਗ ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਇਹ ਬਿਆਨਬਾਜ਼ੀਆਂ ਸਿਰਫ ਇਸ ਕਰਕੇ ਕਾਊਂਟਰ ਕਰਨ ਲਈ ਕੀਤੀਆਂ ਜਾ ਰਹੀਆਂ ਕਿ ਆਮ ਆਦਮੀ ਪਾਰਟੀ ਇਹਨਾਂ ਮੁੱਦਿਆਂ ਦੀ ਗੱਲ ਨਾ ਕਰੇ ਗੱਲ ਇਹ ਆ ਕੇਪੀ ਜੀ ਬੜੀ ਬਦਕਿਸਮਤੀ ਆ ਸਾਡੀ ਪੰਜਾਬੀਆਂ ਦੀ ਔਰ ਪੰਜਾਬ ਦੇ ਲੋਕਾਂ ਦੀ ਵੀ ਐਡੇ ਵੱਡੇ ਗੁਨਾਹ ਹੋਏ ਆ ਔਰ ਜਿਹੜੇ ਤੁਸੀਂ ਨਾ ਹੁਣੇ ਡਿਸਕਸ ਕੀਤੇ ਆ ਬਲਟੋਆ ਸਾਹਿਬ ਨਾਲ ਇਜ਼ਹਾਰ ਆਲਮ ਡੀ ਜੀ ਪੀ ਸੈਣੀ ਲਾਤਾ ਇਜ਼ਹਾਰ ਆਲਮ ਵਾਈਸ ਪ੍ਰੈਸੀਡੈਂਟ ਵੀ ਤੇ ਰਿਹਾ ਇਹਨਾਂ ਦਾ ਅਕਾਲੀ ਦਲ ਦਾ ਹੁਣ ਤੇ ਚਲੋ ਦੁਨੀਆਂ 'ਚ ਹੈ ਨਹੀਂ ਆਪਣੀ ਗੱਦੀ ਤੋਂ ਲਾਦਾ ਪਤਾ ਕੀ ਕਹਿ ਰਿਹਾ ਵੀ ਪੰਜਾਬ ਵੱਲੋਂ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ ਇਹਨਾਂ ਨੇ ਪੰਜਾਬ ਨੂੰ ਬਦਨਾਮ ਕੀਤਾ ਆਮ ਪੰਜਾਬ ਠੀਕ ਹੈ ਕੰਗ ਸਾਹਿਬ ਮੈਂ ਤੁਹਾਡੀ ਸਟੇਟਮੈਂਟ ਦੇ ਨਾਲ ਚੱਲਦਾ ਕੰਗ ਸਾਹਿਬ ਪਰ ਸਵਾਲ ਇਹ ਹੈ ਸਰ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਬੇਅਦਬੀ ਹੁੰਦੀ ਹੈ ਉਹ ਤੇ ਤੁਸੀਂ ਬੋਲਦੇ ਤੱਕ ਵੀ ਨਹੀਂ ਵਜ੍ਹਾ ਕੀ ਹੈ ਕੰਗ ਸਾਹਿਬ ਕਿਉਂ ਨਹੀਂ ਬੋਲਦੇ ਅਸੀਂ ਤਾਂ ਕਹਿ ਰਹੇ ਹਾਂ ਵੀ ਜਿਹੜੇ ਉਹਦੇ ਲਈ ਜ਼ਿੰਮੇਵਾਰ ਉਹਨਾਂ ਨੂੰ ਫਾਇਲ ਲਾਓ ਦੱਸਦੇ ਆ ਵੀ ਤੇ ਪੁੱਛਦੇ ਕਿਉਂ ਨਹੀਂ ਸਰ ਸਰਕਾਰ ਨੂੰ ਕਿਉਂ ਨਹੀਂ ਪੁੱਛਦੇ ਕੰਗ ਸਾਹਿਬ ਅਕਾਲੀ ਦਲ ਦੀ ਸਰਕਾਰ ਵਿੱਚ ਜੋ ਕੁਝ ਹੋਇਆ ਹੁਣ ਵਾਲੀ ਸਰਕਾਰ ਨੂੰ ਤੁਸੀਂ ਉਸ ਤਰੀਕੇ ਨਾਲ ਸਵਾਲ ਕਿਉਂ ਨਹੀਂ ਕਰਦੇ ਕੰਗ ਸਾਹਿਬ ਨਹੀਂ ਬਿਲਕੁਲ ਨਹੀਂ ਆ ਗੱਲ ਇੰਨੀ ਕਹਿ ਵੀ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਸਰਕਾਰ ਕਹਿੰਦੀ ਆ ਔਰ ਇਸ ਤੋਂ ਪਹਿਲਾਂ ਪਟਿਆਲੇ ਦੇ ਲਾਗੇ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਕਾਂਗਰਸ ਦੀ ਕੈਪਟਨ ਸਾਹਿਬ ਦੀ ਕੰਸਟੀਟੈਂਸੀ ਦੇ ਲਾਗੇ ਬੇਅਦਬੀ ਹੋਈ ਪਿਛਲੇ ਸਾਲ ਬੇਅਦਬੀਆਂ ਦਾ ਦੌਰ ਖਤਮ ਨਹੀਂ ਹੋਇਆ ਕੇਪੀ ਜੀ ਔਰ ਉਹਦੇ ਲਈ ਜ਼ਿੰਮੇਵਾਰ ਦੋਨੋਂ ਵੱਡੇ ਪਰਿਵਾਰ ਹੈ ਅਕਾਲੀ ਦਲ ਦੇ ਔਰ ਕੈਪਟਨ ਪਰਿਵਾਰ ਔਰ ਇਹ ਦੋਨੋਂ ਸਰਕਾਰਾਂ ਹੈ ਠੀਕ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਰਹੇ ਮਿਲ ਕੇ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਉਸ ਇਲਾਕੇ ਨਾਲ ਸੰਬੰਧ ਰੱਖਦੇ ਹੋ ਕੋਟਪੁਰਾ ਨਾਲ ਜਿੱਥੇ ਚੌਂਕ ਦੇ ਵਿੱਚ ਗੋਲੀਕਾਂਡ ਹੋਇਆ ਸੀਗਾ ਬਰਗਾੜੀ ਤੁਹਾਡੇ ਬਿਲਕੁਲ ਨਾਲ ਹੈ ਬੁਰਜ ਜਵਾਹਰ ਸਿੰਘ ਵਾਲਾ ਤੁਹਾਡੇ ਬਿਲਕੁਲ ਨਾਲ ਹੈ ਮੇਰਾ ਸਵਾਲ ਹੈ ਕੁਲਦੀਪ ਸਿੰਘ ਧਾਲੀਵਾਲ ਜਦੋਂ ਤੁਸੀਂ ਅਕਾਲੀ ਦਲ ਨਾਲ ਭਾਈਵਾਲ ਸੀਗੇ ਉਹ ਤੁਸੀਂ ਬੋਲਦੇ ਵੀ ਨਹੀਂ ਸੀ ਇਸ ਮੁੱਦੇ 'ਤੇ ਹੁਣ ਤੁਸੀਂ ਬੇਅਦਬੀ ਦੇ ਮੁੱਦੇ 'ਤੇ ਹੀ ਬੋਲਣ ਲੱਗ ਪਏ ਕਿ ਤੁਹਾਨੂੰ ਤੁਸੀਂ ਚਾਹੁੰਦੇ ਹੋ ਕਿ ਧਰਮ ਦੇ ਨਾਂ 'ਤੇ ਸਿਆਸਤ ਹੋਵੇ ਬਾਕੀ ਕੋਈ ਗੱਲ ਨਾ ਹੋਵੇ ਪੰਜਾਬ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੇਖੋ ਕੇਪੀ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਤਿਕਾਰਯੋਗ ਸੀਐਮ ਜਿਹੜੇ ਚੰਨੀ ਸਾਹਿਬ ਹੈਗੇ ਨੇ ਉਹਨਾਂ ਨੇ ਜਿਹੜਾ ਉਹਨਾਂ ਕੋਲੋਂ ਆਸ ਕੀਤੀ ਜਾ ਸਕਦੀ ਹੈ ਜਿਹੜਾ ਉਹਨਾਂ ਨੇ ਸਟੈਪ ਚੁੱਕਿਆ ਕਿ ਮੈਂ ਜਿਹੜਾ ਬਰਗਾੜੀ ਕਾਂਡ 'ਤੇ ਜਿਹੜਾ ਕੋਈ ਨਾ ਕੋਈ ਫੈਸਲਾ ਅੱਗੇ ਆਪਣੇ ਕੋਲ ਆ ਸਕਦੇ ਜਾਂਚ ਹੋਵੇ ਮੈਂ ਮੰਨਦਾ ਕਿ ਭਾਵੇਂ 4 ਮਹੀਨਿਆਂ 'ਚ ਜਾਂ 3 ਮਹੀਨਿਆਂ ਦੀ ਸੀਐਮ ਨੇ ਚੰਨੀ ਸਾਹਿਬ ਪਰ ਜੇ ਉਹ ਸਹੀ ਤਰੀਕੇ ਨਾਲ 3 ਮਹੀਨਿਆਂ ਦੇ ਵਿੱਚ ਖੱਟੜਾ ਸਾਹਿਬ ਵਾਲੀ ਜਾਂਚ ਨੂੰ ਚੱਕ ਲਓ ਮੈਂ ਸਿਆਸਤ ਦੀ ਗੱਲ ਨਹੀਂ ਕਰਨਾ ਚਾਹੁੰਦਾ ਇਸ ਮੁੱਦੇ ਤੋਂ ਕਿਉਂਕਿ ਤੁਸੀਂ ਆਪ ਹੀ ਗੱਲ ਰੱਖੀ ਹੈ ਕਿ ਮੈਂ ਉਸ ਬਦਕਿਸਮਤੀ ਨਾਲ ਸਾਡੇ ਖਿੱਤੇ ਦੇ ਵਿੱਚ ਸਾਰਾ ਕੁਝ ਹੋਇਆ ਤਾਂ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਮਸਲੇ ਦੇ ਹੱਲ ਦੀ ਗੱਲ ਕਰਨਾ ਚਾਹੁੰਦਾ ਖੱਟੜਾ ਸਾਹਿਬ ਵਾਲੀ ਸਿੱਟ ਨੇ ਜੋ ਕੁਛ ਵੀ ਜਾਂਚ ਕੀਤੀ ਹੈ ਉਹ ਕਿਸੇ ਸਹੀ ਪਾਸੇ ਨੂੰ ਜਾ ਰਹੀ ਸੀ ਉਹਨੂੰ ਚੱਕ ਕੇ ਬਿੱਟੂ ਦਾ ਜੋ ਕਤਲ ਹੋਇਆ ਪ੍ਰੇਮੀ ਦਾ ਉਹਨੂੰ ਚੱਕ ਕੇ ਸਾਰੀਆਂ ਇਕੱਠੀਆਂ ਕਰਕੇ ਜੇ ਲੜ ਜੇ ਰਲਾਏ ਜਾਣ ਤਾਂ ਬੰਦੇ ਨਿਕਲ ਸਕਦੇ ਸੀ ਪਰ ਜਦੋਂ ਸਿਆਸਤ ਆਉਂਦੀ ਹੈ ਨਾ ਇਹਦੇ ਵਿੱਚ ਕਿ ਅਸੀਂ ਤਾਂ ਜੀ ਇਸ ਪਰਿਵਾਰ ਨੂੰ ਫੜਨਾ ਹੈ ਉਹਨੂੰ ਲੈਣਾ ਇਹਨੂੰ ਅੰਦਰ ਕਰਨਾ ਹੈ ਉਹਨੂੰ ਠੋਕ ਦਿਆਂਗੇ ਉਹਦੀ ਮੰਜੀ ਠੋਕ ਦਿਆਂਗੇ ਉਹ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਉਹ ਕਿਤੇ ਨਾ ਕਿਤੇ ਰੁਲ ਜਾਂਦੀ ਹੈ ਜਿਹੜੇ ਬੰਦਿਆਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ ਤੇ ਜਿਹੜੇ ਪੁਲਿਸ ਅਫਸਰਾਂ ਨੇ ਸਿੱਖ ਨੌਜਵਾਨ ਮਾਰੇ ਆ ਉਹਨਾਂ ਨੂੰ ਕੌਣ ਫੜੂਗਾ ਧਾਲੀਵਾਲ ਸਾਹਿਬ ਉਹ ਕਿੱਥੇ ਸੀ ਬੰਦੇ ਕਿਉਂ ਨਹੀਂ ਫੜੇ ਗਏ ਤੁਹਾਡੀ ਸਰਕਾਰ ਵਾਲੇ ਵੀ ਨਹੀਂ ਫੜੇ ਗਏ ਇਹਨਾਂ ਹੀ ਸਰਕਾਰ ਵਾਲੇ ਨਹੀਂ ਫੜੇ ਗਏ ਜਿਹੜੇ ਫੜੇ ਗਏ ਆ ਉਹ ਵੱਜਦੇ ਰਹੇ ਨਹੀਂ ਜਿਹੜਾ ਫੜਿਆ ਗਿਆ ਉਹ ਮਰ ਗਿਆ ਜੇਲ੍ਹ ਦੇ ਵਿੱਚ ਮੁੱਦਾ ਇਹ ਹੈ ਤੁਸੀਂ ਗੱਲ ਭਗੌੜਾ ਨਹੀਂ ਫੜਨਾ ਉਹ ਪ੍ਰਸ਼ਾਸਨ ਦਾ ਕੰਮ ਹੈ ਪਰ ਸਭ ਤੋਂ ਸ਼ਰਮਨਾਕ ਗੱਲ ਹੈ ਜਿਹੜਾ ਬੰਦਾ ਫੜਿਆ ਜਿਹਦੇ ਤੋਂ ਸਾਰੀ ਜਾਂਚ ਖੁੱਲ ਸਕਦੀ ਸੀ ਅਸਲੀ ਬੰਦੇ ਕੋਲੇ ਜਾ ਸਕਦੇ ਸੀ ਉਹ ਬੰਦੇ ਦਾ ਕਤਲ ਕਰ ਦਿੱਤਾ ਗਿਆ ਉਹ ਉਸ ਵਾਲੇ ਪਾਸੇ ਨੂੰ ਕਿਉਂ ਨਹੀਂ ਜਾਂਦੇ ਅਸੀਂ ਉਸ ਗੱਲ ਤੇ ਸਾਡੀ ਡਿਬੇਟ ਕਿਉਂ ਨਹੀਂ ਹੁੰਦੀ ਕਿੰਨੇ ਚਾਹੀਦੀ ਹੈ ਜੇ ਨਹੀਂ ਧਾਲੀਵਾਲ ਸਾਹਿਬ ਕਿੰਨੇ ਮਰਡਰ ਕਰਵਾਇਆ ਹੁੰਦਾ ਤੁਸੀਂ ਸਿੱਧਾ ਸਿੱਧਾ ਇਲਜ਼ਾਮ ਲਾ ਰਹੇ ਹੋ ਕਿੰਨੇ ਮਰਡਰ ਕਰਵਾਇਆ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ ਕਿਸੇ ਨੇ ਮਰਡਰ ਕੀਤਾ ਤੁਸੀਂ ਕਿਹਾ ਨਾ ਸਰ ਤੁਸੀਂ ਕਿਹਾ ਧਾਲੀਵਾਲ ਸਾਹਿਬ ਕਤਲ ਕਰ ਦਿੱਤਾ ਗਿਆ ਕਿੰਨੇ ਕਤਲ ਕਰਵਾਤਾ
ਸ਼ਰਿਆਂ ਪਤਾ ਕੇਪੀ ਸਾਰਿਆਂ ਨੂੰ ਪਤਾ ਕਿ ਉਹਦਾ ਕਤਲ ਹੋਇਆ ਜੇਲ੍ਹ ਦੇ ਅੰਦਰ ਹੈ ਕੋਈ ਉਹ ਆਪ ਥੋੜੀ ਮਾਰਿਆ ਕਿਹਨੇ ਕਤਲ ਕਰਵਾਇਆ ਉਹ ਤਾਂ ਸਰਕਾਰ ਦੱਸੂਗੀ ਜਾਂਚ ਕਰਕੇ ਮੈਂ ਕੌਣ ਹੁੰਦਾ ਦੱਸਣ ਵਾਲਾ ਚਲੋ ਠੀਕ ਹੈ ਬੀਜੇਪੀ ਨੇ ਕਦੇ ਸਰ ਕੋਈ ਧਰਨਾ ਪ੍ਰੋਟੈਸਟ ਕੀਤਾ ਇਸ ਮੁੱਦੇ ਤੇ ਜਾਂ ਸਿਰਫ ਬਿਆਨ ਹੀ ਦਿੱਤੇ ਆ ਹੁਣ ਤੱਕ ਨਹੀਂ ਦੇਖੋ ਭਾਰਤੀ ਜਨਤਾ ਪਾਰਟੀ ਦਾ ਪਹਿਲੇ ਦਿਨ ਤੋਂ ਇਸ ਗੱਲ ਤੇ ਸਟੈਂਡ ਹੈ ਕਿ ਬੇਅਦਬੀ ਦੇ ਉੱਪਰ ਇਨਸਾਫ਼ ਪੰਜਾਬ ਨੂੰ ਮਿਲਣਾ ਚਾਹੀਦਾ ਹੈ ਔਰ ਜਿਹੜੇ ਵੀ ਕਲਪੇਟ ਉਹ ਫੜ ਕੇ ਅੰਦਰ ਦੇਣੇ ਚਾਹੀਦੇ ਆ ਔਰ ਜਿਨ੍ਹਾਂ ਨੇ ਜਿਹੜੀ ਪੁਲਿਸ ਆ ਖਾਸ ਤੌਰ ਤੇ ਮੈਂ ਦੁਬਾਰਾ ਫਿਰ ਇਹ ਗੱਲ ਨੂੰ ਰਿਪੀਟ ਕਰਦਾ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਦੋ ਬੰਦਿਆਂ ਸਾਡੇ ਸਿੱਖ ਨੌਜਵਾਨਾਂ ਨੂੰ ਗੋਲੀ ਮਾਰੀ ਆ ਉਹ ਵੀ ਅੰਦਰ ਹੋਣੇ ਚਾਹੀਦੇ ਆ ਠੀਕ ਠੀਕ ਇਹ ਮੇਨ ਇਹਦੇ ਤੇ ਫੋਕਸ ਹੋਣਾ ਚਾਹੀਦਾ ਚਲੋ ਕੰਗ ਸਾਹਿਬ ਇਹ ਕਹਿੰਦੇ ਫੋਕਸ ਇਹਨਾਂ ਤੇ ਰੱਖੋ ਬਿੱਟੂ ਦਾ ਮਰਡਰ ਹੋਇਆ ਇਹਨਾਂ ਤੇ ਕਹਿੰਦੇ ਡਿਬੇਟ ਸਾਰੀ ਰੱਖਣੀ ਚਾਹੀਦੀ ਆ ਇਹਦੇ ਲਈ ਕੌਣ ਜ਼ਿੰਮੇਵਾਰ ਹੈ ਇਹ ਸਵਾਲ ਪੁੱਛਣਾ ਚਾਹੀਦਾ ਹੈ ਕੰਗ ਸਾਹਿਬ ਕੇਪੀ ਜੀ ਇਹਨਾਂ ਤੋਂ ਆਪਾਂ ਕੀ ਬੀਜੇਪੀ ਨੇ ਤੇ ਪਿਛਲੇ ਦਿਨਾਂ ਤੁਸੀਂ ਦੇਖੋ ਗੁਰਦੁਆਰਾ ਸਾਹਿਬ ਚ ਇੱਕ ਡੇਰੇ ਵਾਲੇ ਤੋਂ ਅਰਦਾਸ ਕਰਾਈ ਇਹ ਤੇ ਅੱਗ ਲਾਉਣਾ ਚਾਹੁੰਦੇ ਆ ਇਹ ਤੇ ਹਿੱਸੇਦਾਰ ਆ ਇਹਨਾਂ ਤੋਂ ਕੋਈ ਉਮੀਦ ਰੱਖੋ ਨਾ ਛੱਡੋ ਜਿਹੜੇ ਤੇ ਪੰਜਾਬ ਚ ਛੱਡੇ ਆਓ ਕੰਗ ਸਾਹਿਬ ਅਕਾਲੀ ਦਲ ਦੀ ਆ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਇੱਥੇ ਰਾਜ ਵੀ ਕਰ ਰਹੀਆਂ ਔਰ ਕਿਤੇ ਨਾ ਕਿਤੇ ਲੋਕ ਵੀ ਉਹਨਾਂ ਨਾਲ ਜੁੜਿਆ ਮੈਂ ਨੀ ਕਹਿੰਦਾ ਉਹਨਾਂ ਨਾਲ ਲੋਕ ਨੀ ਜੁੜੇ ਉਹਨਾਂ ਦੀ ਰਿਸਪੋਂਸਿਬਿਲਟੀ ਔਰ ਖਾਸ ਕਰ ਕੇਪੀ ਜੀ ਜਦੋਂ 2017 ਦੀ ਸਰਕਾਰ ਇਸ ਮੁੱਦੇ ਤੇ ਕਾਂਗਰਸ ਨੇ ਬਣਾਈ ਆ ਔਰ ਲੋਕਾਂ ਨੂੰ ਕੈਪਟਨ ਸਾਹਿਬ ਦੇ ਔਰ ਕਾਂਗਰਸ ਦੇ ਸਾਰੇ ਉਹ ਵਜ਼ੀਰ ਜਿਹੜੇ ਹੁਣ ਸਿੱਧੂ ਸਾਹਿਬ ਦੇ ਆਲੇ ਦੁਆਲੇ ਆ ਉਹਨਾਂ ਨੇ ਸਹੁੰ ਖਾਧੀ ਸੀ ਵੀ ਅਸੀਂ ਜਸਟਿਸ ਕਰਾਂਗੇ ਠੀਕ ਕਿਉਂ ਸਾਰੇ ਜ਼ਿੰਮੇਵਾਰ ਹੈ ਚਲੋ ਮੈਂ ਮੰਗਾਂਗਾ ਬਲਟੂਆ ਸਾਹਿਬ ਜਗੀਰ ਕੌਰ ਹਰਾ ਨੇ ਡਿਮਾਂਡ ਕੀਤੀ ਆ ਜਿਹੜੇ ਪ੍ਰਧਾਨ ਆ ਸ਼੍ਰੋਮਣੀ ਕਮੇਟੀ ਦੇ ਉਹ ਕਹਿੰਦੇ ਆ ਕਿ ਮੁਲਜ਼ਮ ਦਾ ਨਾਰਕੋ ਟੈਸਟ ਹੋਣਾ ਚਾਹੀਦਾ ਬ੍ਰੇਨ ਮੈਪਿੰਗ ਕਰਵਾਈ ਜਾਣੀ ਚਾਹੀਦੀ ਹੈ ਕਿ ਇਹੀ ਡਿਮਾਂਡ ਹੈ ਅਕਾਲੀ ਦਲ ਬਰਗਾੜੀ ਬੇਅਦਬੀ ਮਾਮਲੇ ਵਿੱਚ ਵੀ ਕਰਦਾ ਜਾਂ ਨਹੀਂ ਕਰਦਾ ਕੇਪੀ ਜੀ ਸਭ ਤੋਂ ਪਹਿਲੀ ਤੇ ਗੱਲ ਕਿ ਮੁਲਜ਼ਮ ਫੜਿਆ ਗਿਆ ਮੌਕੇ ਤੇ ਫੜਿਆ ਗਿਆ ਔਰ ਪੁਲਿਸ ਜਿਹੜੀ ਕਹਿ ਰਹੀ ਹੈ ਕਿ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ ਕਿ ਇਹਦੇ ਪਿੱਛੇ ਕਿਹੜੇ ਸ਼ਾਸਕਾਰ ਨੇ ਔਰ ਤੁਹਾਡੇ ਸਾਡੇ ਸਾਰਿਆਂ ਦੇ ਸਵਾਲ ਨੇ ਕਿ ਅਸਲੀ ਸ਼ਾਸਕਾਰਾਂ ਦੇ ਵਿਰੁੱਧ ਕਿਹੜੇ ਲੋਕ ਨੇ ਜਿਹੜੀਆਂ ਅਜਿਹੀਆਂ ਸਾਜ਼ਿਸ਼ਾਂ ਰਚਦੇ ਨੇ ਉਹਨਾਂ ਦੇ ਨਾਂ ਉਜਾਗਰ ਹੋਣੇ ਚਾਹੀਦੇ ਤੇ ਜਿਸ ਤੱਕ ਪੁਲਿਸ ਦਾ ਵਰਸਨ ਹੈ ਪੁਲਿਸ ਕਹਿੰਦੇ ਕਿ ਅਸੀਂ ਆਪਣੇ ਜਿਹੜਾ ਸਾਡੇ ਕੋਲ ਇਨਵੈਸਟੀਗੇਸ਼ਨ ਦੇ ਜਿਹੜੇ ਤਰੀਕੇ ਨੇ ਅਸੀਂ ਉਹ ਵਰਤ ਰਹੇ ਹੈ ਤੇ ਇਹ ਬੰਦਾ ਆਪਣੇ ਤੋਂ ਗਾਹ ਤੁਰਦਾ ਨਹੀਂ ਤੇ ਹੁਣ ਉਸ ਤੋਂ ਬਾਅਦ ਜਿਹੜੇ ਸਾਇੰਟੀਫਿਕ ਤਰੀਕੇ ਰਹਿ ਜਾਂਦੇ ਨੇ ਨਾਰਕੋ ਟੈਸਟ ਹੈ ਬ੍ਰੇਨ ਮੈਪਿੰਗ ਹੈ ਉਹਦੀ ਜਿਹੜੀ ਮੰਗ ਆ ਬੀਬੀ ਜਗੀਰ ਕੌਰ ਹੋਰਾਂ ਨੇ ਕੀਤੀ ਹੈ ਤਾਂ ਕਿ ਜਿਹੜੀ ਹੈ ਸੱਚਾਈ ਇਹ ਜਿਹੜਾ ਸਾਇੰਟੀਫਿਕ ਤਰੀਕੇ ਦੇ ਨਾਲ ਹੀ ਘੱਟੋ ਘੱਟ ਜਿਹੜੀ ਹੈ ਉਹ ਸਾਹਮਣੇ ਆ ਸਕੇ ਜਿਹੜੀ ਗੱਲ ਉਹ ਲੁਕਾਰਿਆ ਔਰ ਜਿੱਥੋਂ ਤੱਕ ਤੁਹਾਨੂੰ ਯਾਦ ਹੋਏਗਾ ਕਿ ਭਾਵੇਂ ਕਿ ਦੋ ਤਰ੍ਹਾਂ ਦੇ ਵਰਸ਼ਨ ਚੱਲਦੇ ਨੇ ਅੱਜ ਵੀ ਮੈਂ ਉਸ ਮਸਲੇ ਤੇ ਬਿਲਕੁਲ ਨਾ ਤਾਂ ਕਿਸੇ ਨੂੰ ਦੋਸ਼ੀ ਠਹਿਰਾ ਰਿਹਾ ਤੇ ਨਾ ਕਿਸੇ ਨੂੰ ਮੈਂ ਪਰੀ ਕਰ ਰਿਹਾ ਜਿਹੜੇ ਦੋ ਨੌਜਵਾਨ ਸੀ ਮੇਰਾ ਖਿਆਲ ਕਿ ਰੁਪਿੰਦਰ ਸਿੰਘ ਤੇ ਸ਼ੱਕ ਦਾ ਪ੍ਰਗਟਾਵਾ ਕੀਤਾ ਜਾਂ ਸ਼ੱਕ ਦੇ ਦਾਇਰੇ ਚ ਆਏ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਦਾ ਨਾਰਕੋ ਟੈਸਟ ਜਾਂ ਲਾਈ ਡਿਟੈਕਟਿਵ ਟੈਸਟ ਕਰਾਉਣਾ ਤੇ ਉਹ ਵਿਚਾਰੇ ਆਪ ਦਿੱਲੀ ਪਹੁੰਚੇ ਤੇ ਜੇ ਇਹਨਾਂ ਦੋਨਾਂ ਨੂੰ ਕਿਹਾ ਕਿਉਂਕਿ ਕੰਸੈਂਟ ਬੜੀ ਜ਼ਰੂਰੀ ਹੁੰਦੀ ਹੈ ਇਹਦੇ ਵਿੱਚ ਸਹਿਮਤੀ ਬੜੀ ਜ਼ਰੂਰੀ ਹੁੰਦੀ ਕੋਰਟ ਦੇ ਵਿੱਚ ਉਸ ਤੋਂ ਬਾਅਦ ਜਿਹੜਾ ਆ ਏਜੰਸੀ ਜਿਹੜੀ ਆ ਉਹ ਟੈਸਟ ਕਰਾ ਸਕਦੀ ਹੈ ਤੇ ਇਹਨਾਂ ਦੋਨਾਂ ਨੇ ਨਾ ਕਰ ਦਿੱਤੀ ਤੇ ਕਿਉਂਕਿ ਉਹ ਡਿਮਾਂਡ ਸਾਡੀ ਸੀਗੀ ਪਰ ਅਸੀਂ ਉਸ ਸਮੇਂ ਕਈਆਂ ਦੇ ਕਰਵਾਏ ਵੀ ਜਿਨ੍ਹਾਂ ਦੇ ਕਰਵਾਏ ਵੀ ਉਹ ਸੱਚੇ ਨਿਕਲੇ ਬਲਟੂਆ ਸਾਹਿਬ ਮੇਰਾ ਸਵਾਲ ਇਹ ਹੈ ਜਿਹੜੇ ਮੁੰਡੇ ਉਹ ਡਿਮਾਂਡ ਕਰਦੇ ਪਏ ਆ ਕਿ ਜਿਹੜੇ ਸਿਆਸੀ ਆਗੂ ਇਸ ਦੇ ਵਿੱਚ ਜਿਨ੍ਹਾਂ ਦੇ ਨਾਮ ਬੋਲਦੇ ਆ ਉਹਨਾਂ ਬਾਰੇ ਜੋ ਨਾਰਕੋ ਟੈਸਟ ਦੀ ਡਿਮਾਂਡ ਕਰਦੇ ਆ ਉਦੋਂ ਅਕਾਲੀ ਦਲ ਕੀ ਕਹਿੰਦਾ ਸਰ ਨਹੀਂ ਇਹਦੀ ਗੱਲ ਕਰਦੇ ਆ ਕਿਸੇ ਤੇ ਕੋਈ ਗੱਲ ਕਿਸੇ ਪਾਸੇ ਇਨਵੈਸਟੀਗੇਸ਼ਨ ਵਾਲੇ ਪਾਸੇ ਨੂੰ ਗੱਲ ਚੱਲੇ ਪੁਲਿਸ ਦੇ ਦਾਇਰੇ ਚ ਆਵੇ ਪੁਲਿਸ ਦੇ ਬਿਆਨਾਂ ਚ ਆਵੇ ਪੁਲਿਸ ਦੀ ਇਨਵੈਸਟੀਗੇਸ਼ਨ ਚ ਆਵੇ ਪੁਲਿਸ ਫੇਰ ਹੀ ਗੱਲ ਤੁਰ ਸਕਦੀ ਹੈ ਨਾ ਪੁਲਿਸ ਇਹ ਤੇ ਇਹ ਵੀ ਹੁਣੇ ਕੇਪੀ ਜੀ ਨੂੰ ਇੱਥੋਂ ਲਿਜਾਵੇ ਤੇ ਕਵੇ ਕੇਪੀ ਜੀ ਮੈਂ ਤੁਹਾਡਾ ਨਾਰਕੋ ਟੈਸਟ ਕਰਾਉਣਾ ਹੈ ਤੁਹਾਡਾ ਲਾਈ ਡਿਟੈਕਟਰ ਟੈਸਟ ਕਰਾਉਣਾ ਇਹ ਤਾਂ ਮਤਲਬ ਕਾਨੂੰਨ ਫਿਰ ਖੇਡ ਹੀ ਬਣ ਗਈ ਅਕਾਲੀ ਦਲ ਡਿਮਾਂਡ ਕਰਦਾ ਹੈ ਕਿ ਜਿਹੜੇ ਬੇਅਦਬੀ ਦੇ ਵਿੱਚ ਇਨਵੋਲਵ ਹੈ ਕੋਈ ਵੀ ਜਾਣਾ ਉਹਦਾ ਬ੍ਰੇਨ ਮੈਪਿੰਗ ਜਾਂ ਨਾਰਕੋ ਟੈਸਟ ਦੀ ਡਿਮਾਂਡ ਅਕਾਲੀ ਦਲ ਕਰਦਾ ਸਰ
जून 2015 जवाहर सिंह वाला चो गुरु ग्रंथ साहिब सच्चे पातशाह सरूप चोरी हुंदा सी ते साल तो उत्ते हो गया कांग्रेस की सरकार दे विच पटियाले ਦੇ ਨੇੜੇ ਕਲਿਆਣ ਪਿੰਡ ਚੋਂ ਪ੍ਰਾਕਨ ਸਰੂਪ ਚੋਰੀ ਹੋਇਆ ਠੀਕ ਹੈ ਕਿ ਜਥੇਬੰਦੀਆਂ ਅੱਜ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੇ ਸਵਾਲ ਉਠਾਉਂਦੀ ਉਹਨਾਂ ਦੇ ਉਠਾਉਣੇ ਵਾਜਬ ਹੀ ਨੇ ਮੈਂ ਗਲਤ ਨਹੀਂ ਕਹਿੰਦਾ ਕਿ ਉੱਥੇ ਉਹ ਜਿਹੜਾ ਆਪਦਾ ਰੋਸ ਜ਼ਾਹਰ ਕਰ ਰਹੀਆਂ ਨੇ ਪਰ ਕਦੀ ਕਲਿਆਣ ਪਿੰਡ ਵੱਲ ਨੂੰ ਜਾ ਕੇ ਜਾਂ ਕਦੀ ਕਾਂਗਰਸ ਸਰਕਾਰ ਨੂੰ ਪੁੱਛਿਆ ਵੀ ਸਾਲ ਹੋ ਗਿਆ ਪ੍ਰਾਕਨ ਸਰੂਪ ਚੋਰੀ ਹੋਇਆ ਆ ਉਹ ਮਿਲ ਨਹੀਂ ਰਿਹਾ ਉਹ ਕਿੱਥੇ ਹੈ ਚਲੋ ਤੁਹਾਡਾ ਬੜਾ ਇੰਪੋਰਟੈਂਟ ਸਵਾਲ ਹੈ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂ ਕੇ ਵਾਪਸ ਆ ਕੇ ਇਹ ਸਵਾਲ ਵੀ ਹੋਣਾ ਚਾਹੀਦਾ ਕਿ ਇਹਨਾਂ ਸਾਰੀਆਂ ਬੇਅਦਬੀਆਂ ਦੇ ਤਾਰ ਆ ਜਿਹੜੇ ਉਹ ਇਕੱਲੇ ਡੇਰੇ ਵੱਲ ਜੋੜੇ ਜਾ ਰਹੇ ਆ ਡੇਰੇ ਵੱਲ ਜੁੜਦੇ ਪਏ ਆ ਇਸ ਦੇ ਵਿਚਾਲੇ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਜਹਿਦਰ ਸਾਹਿਬ ਨੂੰ ਵੀ ਇੱਕ ਬਿਆਨ ਦਿੱਤਾ ਸੀਗਾ ਉਸ ਦਾ ਵੀ ਜ਼ਿਕਰ ਕਰੂੰਗਾ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪੰਜਾਬ 'ਚ 2022 ਦੇ ਸਿਆਸੀ ਦੰਗਲ ਲਈ ਕਿਹੜਾ ਮਾਹੌਲ ਸਿਰਜਣ ਦੀ ਤਿਆਰੀ ਵਿੱਚ ਲੱਗੀ ਸਿਆਸਤ ਮੇਰੀ ਗੁਜ਼ਾਰਿਸ਼ ਹੈ ਸਾਰੇ ਪੈਨਲਿਸਟ ਨੂੰ ਕਿ ਛੋਟਾ ਛੋਟਾ ਜਵਾਬ ਦਿਓ ਜੇ ਤੁਸੀਂ ਦੇ ਸਕਦੇ ਹੋ ਜੇ ਤੁਹਾਨੂੰ ਸਵਾਲ ਪਸੰਦ ਨਾ ਆਇਆ ਨਾ ਦਿਓ ਜਵਾਬ ਕੁਲਦੀਪ ਸਿੰਘ ਧਾਲੀਵਾਲ ਜਹਿਦਰ ਸਾਹਿਬ ਨੇ ਕਿਹਾ ਕਿ ਡੇਰਾ ਬੈਨ ਹੋਣਾ ਚਾਹੀਦਾ ਡੇਰੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ ਬੀਜੇਪੀ ਦਾ ਟੇਕ ਕੀ ਹੈ ਧਾਲੀਵਾਲ ਸਾਹਿਬ ਦੇਖੋ ਇਹ ਜਥੇਦਾਰ ਸਾਹਿਬ ਦਾ ਬਿਆਨ ਹੈ ਕਿ ਇਹ ਤੇ ਰਾਜਨੀਤੀ ਕੀ ਕਰ ਸਕਦੀ ਰਾਜਨੀਤੀ ਦਾ ਇਹਦੇ ਨਾਲ ਕੋਈ ਮਤਲਬ ਨਹੀਂ ਭਾਰਤ ਬਿਆਨ ਹੈ ਬੀਜੇਪੀ ਬੀਜੇਪੀ ਤੁਸੀਂ ਤੁਸੀਂ ਧਾਲੀਵਾਲ ਸਾਹਿਬ ਤੁਸੀਂ ਧਾਲੀਵਾਲ ਸਾਹਿਬ ਸਭ ਤੋਂ ਪਹਿਲਾਂ ਨਾਮ ਤੁਸੀਂ ਲਿਆ ਮਹਿੰਦਰਪਾਲ ਬਿੱਟੂ ਦਾ ਤੁਸੀਂ ਕਿਹਾ ਮਰਡਰ ਹੋਇਆ ਡੇਰੇ ਨਾਲ ਕਨੈਕਸ਼ਨ ਹੈ ਤੁਸੀਂ ਇਹ ਖੁਦ ਕਹਿ ਰਹੇ ਹੋ ਧਾਲੀਵਾਲ ਸਾਹਿਬ ਮੇਰਾ ਸਵਾਲ ਇਸੇ ਕਰਕੇ ਹੈ ਜੇ ਜਹਦਰ ਸਾਹਿਬ ਨੇ ਬਿਆਨ ਦਿੱਤਾ ਹੈ ਬੀਜੇਪੀ ਉਸ ਬਿਆਨ ਦੀ ਤਾਇਦ ਕਰਦੀ ਹੈ ਜਾਂ ਨਹੀਂ ਡੈਮੋਕ੍ਰੇਸੀ ਮੁਤਾਬਕ ਸਾਡੇ ਸੰਵਿਧਾਨ ਅਨੁਸਾਰ ਜੋ ਸਭ ਨੂੰ ਹੱਕ ਹੈ ਆਪਦੀ ਗੱਲ ਰੱਖਣ ਦਾ ਉਵੇਂ ਡੇਰੇ ਨੂੰ ਵੀ ਆਪਦਾ ਹੱਕ ਹੈ ਮਲਵਿੰਦਰ ਸਿੰਘ ਕੰਗ ਤੁਹਾਡਾ ਟੇਕ ਕੀ ਆਮ ਆਦਮੀ ਪਾਰਟੀ ਦਾ ਤੁਸੀਂ ਬਹੁਤ ਬਿਆਨ ਦਿੰਦੇ ਹੋ ਇਸ ਮਾਮਲੇ ਤੇ ਤੁਸੀਂ ਵੀ ਨਹੀਂ ਬੋਲਦੇ ਪਏ ਕੰਗ ਸਾਹਿਬ ਕੇਪੀ ਜੀ ਇਹ ਜਿਹੜਾ ਡੇਰਾ ਹੈ ਨਾ ਸਿਰਸੇ ਵਾਲਾ ਇਹ ਗੁਨਾਹਾਂ ਦਾ ਆਟਾ ਹੈ ਬਹੁਤ ਵੱਡਾ ਇਹ ਸੁਸਾਇਟੀ ਲਈ ਬਹੁਤ ਖਤਰਨਾਕ ਹੈ ਪੂਰੇ ਸਮਾਜ ਲਈ ਧਰਮਾਂ ਤੋਂ ਉੱਪਰ ਉੱਠ ਕੇ ਔਰ ਇਹਦਾ ਬਿਲਕੁਲ ਇਹਦਾ ਜਿਹੜਾ ਹੈ ਇਹ ਬੈਨ ਲੱਗਣਾ ਚਾਹੀਦਾ ਇਹ ਜਿਹੜੇ ਵੀ ਇਹ ਚ ਗੁਨਾਹਗਾਰ ਹਜੇ ਵੀ ਲੁਕੇ ਫਿਰਦੇ ਆ ਉਹ ਫੜਕ ਫੜਨੇ ਚਾਹੀਦੇ ਮੈਨੂੰ ਪਤਾ ਹੈ ਨਾ ਜਿਹੜੇ ਉਹ ਜੱਜ ਸਾਹਿਬ ਨੇ ਜਿਸ ਤਰੀਕੇ ਨਾਲ ਟੰਗਿਆ ਹੈ ਨਾ ਇਹ ਡੇਰੇ ਦਾ ਹੈਡ ਉਹ ਕਿਸ ਉਹ ਮਤਲਬ ਕਿਸ ਹਾਲਾਤਾਂ 'ਚ ਟੰਗਿਆ ਹੈ ਉਹ ਇੱਕ ਵਾਰ ਤੇ ਪੋਸੀਬਲ ਹੋ ਗਿਆ ਅੱਜ ਚ ਮਾਨਯੋਗ ਹਾਈ ਕੋਰਟ ਦਾ ਬਹੁਤ ਵੱਡਾ ਰੋਲ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇਹੋ ਜਿਹੇ ਗੁਨਾਹਗਾਰ ਜਿੱਥੇ ਰਹਿੰਦੇ ਆ ਜਿੱਥੇ ਵੱਡੇ ਵੱਡੇ ਗੁਨਾਹ ਹੁੰਦੇ ਅੱਡੇ ਬਿਲਕੁਲ ਬੰਦ ਹੋਣੇ ਚਾਹੀਦੇ ਮਲਵਿੰਦਰ ਸਿੰਘ ਕੰਗ ਜਿਹੜਾ ਬਿਆਨ ਕੰਗ ਸਾਹਿਬ ਇੱਥੇ ਬੈਠੇ ਦੇ ਰਹੇ ਆ ਇਹੀ ਬਿਆਨ ਭਗਵੰਤ ਮਾਨ ਦਾ ਇਹੀ ਬਿਆਨ ਅਰਵਿੰਦ ਕੇਜਰੀਵਾਲ ਦਾ ਜਾਂ ਨਹੀਂ ਮੈਂ ਤੇ ਪਾਰਟੀ ਦੇ ਬੁਲਾਰੇ ਦੇ ਨਾਤੇ ਬੈਠਾ ਇੱਥੇ ਮੈਂ ਇੰਡੀਵਿਜੁਅਲ ਕੁਐਸਚਨ ਤੇ ਬੈਠਾ ਨਹੀਂ ਤੁਹਾਡੇ ਬਿਆਨ ਤੋਂ ਪਾਸੇ ਤਾਂ ਨਹੀਂ ਹੋਈ ਤੁਹਾਡੀ ਪਾਰਟੀ ਕੰਗ ਸਾਹਿਬ ਨਹੀਂ ਨਹੀਂ ਅੱਜ ਮੈਂ ਜਦੋਂ ਬਿਆਨ ਦੇ ਰਿਹਾ ਉਦੋਂ ਤਾਂ ਮੈਂ ਪਾਰਟੀ ਦੀ ਹੈਸੀਅਤ ਨਾਲ ਹੀ ਬੈਠਾ ਚਲੋ ਹਰਦੀਪ ਸਿੰਘ ਕਿੰਗਰਾ ਜਜਦਾ ਸਾਹਿਬ ਨੇ ਬਿਆਨ ਦਿੱਤਾ ਹੈ ਲੇਕਿਨ ਆ ਭਾਜਪਾ ਦਾ ਤੁਸੀਂ ਵੇਖ ਲਿਆ ਮੈਂ ਤਾਂ ਹੁਣੀ ਕਿਹਾ ਘਟਿਆ ਚਲੋ ਇਹ ਤਾਂ ਚਾਹੁੰਦੇ ਆ ਮੈਨੂੰ ਪਤਾ ਹੈ ਨਾ ਇਹਨਾਂ ਚਲੋ ਇਹ ਚਾਹੁੰਦੇ ਆ ਇਹ ਗੱਲ ਪਵੇ ਠੀਕ ਹੈ ਵਾਪਸ ਆ ਜਾਉ ਹਰਦੀਪ ਸਿੰਘ ਕਿੰਗਰਾ ਜਜਦਾ ਸਾਹਿਬ ਦੇ ਬਿਆਨ ਤੇ ਤੁਸੀਂ ਕੁਝ ਨਹੀਂ ਬੋਲਦੇ ਪਏ ਕੀ ਗੱਲ ਹੋ ਗਈ ਹਰਦੀਪ ਸਿੰਘ ਕਿੰਗਰਾ ਕਿ ਜਹਿਦਰ ਸਾਹਿਬ ਦੇ ਬਿਆਨ ਦੇ ਵਿੱਚ ਤੁਹਾਨੂੰ ਸਿਆਸਤ ਲੱਗਦੀ ਪਈ ਹੈ ਮਿਸਟਰ ਕਿੰਗਰਾ ਨਹੀਂ ਨਹੀਂ ਸੁਣੋ ਕੇਪੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਉਚਾਰਨ ਨੂੰ ਬਿਆਨ ਨਾ ਕਹੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਉਚਾਰਨ ਜਿਹੜਾ ਉਹ ਦੁਨੀਆ ਦੇ ਵਿੱਚ ਵਸਦੇ ਹਰ ਸਿੱਖ ਵਾਸਤੇ ਹੁਕਮ ਦੇ ਬਰਾਬਰ ਹੈ ਜੇ ਜਥੇਦਾਰ ਸਾਹਿਬ ਨੇ ਕੁਛ ਵੀ ਆਖਿਆ ਮੈਂ ਕਦੇ ਵੀ ਉਹਨੂੰ ਕੰਟਰਡਿਕਟ ਨਹੀਂ ਕਰਦਾ ਪਾਰਟੀ ਜੋ ਮਰਜ਼ੀ ਕਰੀ ਜਾਵੇ ਅਸੀਂ ਫੁੱਲ ਚੜਾਉਣੇ ਆ ਜਥੇਦਾਰ ਸਾਹਿਬ ਦੀ ਹਰ ਗੱਲ ਦੇ ਉੱਤੇ ਚਲੋ ਹਰਦੀਪ ਸਿੰਘ ਗਰਾ ਆਪਾਂ ਸਿੱਧਾ ਕਰ ਲੈਣੇ ਹਰਦੀਪ ਸਿੰਘ ਗਰਾ ਆਪਾਂ ਸਿੱਧਾ ਕਰ ਲੈਣੇ ਸਿਰ ਵਧਾ ਦੇ ਆਪਾਂ ਸਿਰ ਵੀ ਵਧਾ ਦੇ ਹਰਦੀਪ ਸਿੰਘ ਗਰਾ ਆਪਾਂ ਸਿੱਧਾ ਕਰ ਲੈਣੇ ਸਰ ਆਪਾਂ ਸਿੱਧਾ ਕਰ ਲੈਣੇ ਆ ਜਹਿਦਾ ਸਾਹਿਬ ਦਾ ਉਚਾਰਨ ਇੱਕ ਮਿੰਟ ਸਰ ਉਹਨਾਂ ਦੇ ਬਿਆਨ ਨੂੰ ਉਹਨਾਂ ਦੇ ਉਚਾਰਨ ਨੂੰ ਬਿਆਨ ਨਾ ਕਹੋ ਚਲੋ ਠੀਕ ਹੈ ਸਰ ਮੈਂ ਉਚਾਰਨ ਸ਼ਬਦ ਬੋਲਦਾ ਹੁਣ ਮੈਂ ਤੁਹਾਡਾ ਬਿਆਨ ਲੈ ਲੈਣਾ ਜਹਿਦਾ ਸਾਹਿਬ ਦੇ ਉਚਾਰਨ ਦੇ ਬਾਰੇ ਕਾਂਗਰਸ ਪਾਰਟੀ ਕੀ ਇਤਫਾਕ ਰੱਖਦੀ ਹੈ ਜਹਿਦਾਰ ਸਾਹਿਬ ਦੇ ਨਾਲ ਜਾਂ ਨਹੀਂ ਜਥੇਦਾਰ ਸਾਹਿਬ ਦੇ ਉਚਾਰਨ ਦੇ ਉੱਤੇ ਕਾਂਗਰਸ ਪਾਰਟੀ ਨੂੰ ਕੋਈ ਅਧਿਕਾਰ ਨਹੀਂਗਾ ਕੋਈ ਬਿਆਨ ਦੇਣ ਦਾ ਜਥੇਦਾਰ ਸਾਹਿਬ ਸਿੱਖ ਸੰਪਰਦਾ ਦੇ
ਮੋਦੀ ਨੇ ਉਹਨਾਂ ਦੇ ਉਹਨਾਂ ਦਾ ਹੁਕਮ ਜਿਹੜਾ ਹਰ ਸਿੱਖ ਨੂੰ ਦੁਨੀਆ ਦੇ ਵਿੱਚ ਮੰਨਣਾ ਪਏਗਾ। ਚਲੋ ਧਿਆਨ ਸਿੰਘ ਮੰਡ ਹਰੀ ਜਿਹੜੇ ਮਤਵਾਜੀ ਜਥੇਦਾਰ ਹੈ ਜਿਹੜੇ ਤੁਹਾਡੇ ਲੀਡਰਾਂ ਨੂੰ ਤਲਬ ਕਰਦੇ ਪਏ ਆ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਉੱਥੇ ਜਾਣਾ ਚਾਹੀਦਾ। ਦੇਖੋ ਅਕਾਲ ਤਖਤ ਦੇ ਜਥੇਦਾਰ ਦੋ ਨਹੀਂ ਹੁੰਦੇ ਕਦੇ ਵੀ, ਅਕਾਲ ਤਖਤ ਦੇ ਜਥੇਦਾਰ ਇੱਕ ਹੁੰਦੇ ਆ। ਮਹਾਰਾਜਾ ਰਣਜੀਤ ਸਿੰਘ ਵੀ ਉੱਥੇ ਗਏ ਸੀ, ਜੇ ਹਰਦੀਪ ਸਿੰਘ ਨੂੰ ਸਾਡੇ ਸਿਰ ਤੇ ਬਲ ਜਾਊਂਗਾ ਉੱਥੇ ਮੈਂ। ਤੇ ਤੁਹਾਡੇ ਤੁਹਾਡੇ ਲੀਡਰ ਫਿਰ ਕਿਉਂ ਚਿੱਠੀਆਂ ਲਿਖਦੇ ਪਏ ਉਹਨਾਂ ਨਾਲ? ਦੇਖੋ ਉਹਨਾਂ ਕਿਉਂ ਆਦਾਨ ਪ੍ਰਦਾਨ ਕਰਦੇ ਪਏ ਆ ਸਾਰੇ ਕਾਂਗਰਸ ਸਾਰੇ ਕਾਂਗਰਸ ਦੇ ਜਿਹੜੇ ਬੰਦੇ ਆ ਉਹ ਅਕਾਲ ਤਖਤ ਦੇ ਮੂਰੇ ਇੰਨੇ ਬੰਨੇ ਹੋਏ ਨਹੀਂ ਜਿੰਨੇ ਹਰਦੀਪ ਸਿੰਘ ਜਿਗਰਾ ਬੰਨਿਆ ਹੋਇਆ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਵਿਰਸੇ ਮਿਲਟੋ ਹਰਾਂ ਦਾ ਟੇਕ ਵੀ ਲੈਣਾ, ਬੇਅਦਬੀ ਸਿਆਸਤ ਇਨਸਾਫ ਬੇਅਦਬੀ ਤੇ ਬਿਆਨਾਂ ਤੋਂ ਅੱਗੇ ਕੀ ਹੈਗਾ ਪੰਜਾਬ ਵਿੱਚ, ਹੋਰ ਬੜੇ ਸਾਰੇ ਮੁੱਦੇ ਹੈਗੇ ਆ, ਪਰ ਉਹਨਾਂ ਮੁੱਦਿਆਂ ਦੇ ਵਿਚਾਲੇ ਬੇਅਦਬੀ ਦਾ ਮੁੱਦਾ ਕਿ 2022 ਲਈ ਇਸ ਕਰਕੇ ਉਭਾਰਿਆ ਤਾਂ ਨਹੀਂ ਜਾ ਰਿਹਾ ਕਿਉਂਕਿ ਬਾਕੀ ਮੁੱਦਿਆਂ ਦੇ ਹੱਲ ਆ ਜਿਹੜੇ ਉਹ ਨਹੀਂ ਹੋ ਪਾ ਰਹੇ। ਇਹਦੇ 'ਤੇ ਸਿਆਸਤ ਹੈ, ਧਰਮ ਦੇ ਨਾਂ 'ਤੇ ਤੁਹਾਨੂੰ ਵੰਡਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਇਸ ਕਰਕੇ ਸਵਾਲ ਲਗਾਤਾਰ ਪੁੱਛ ਰਿਹਾ, ਵਾਪਸ ਆ ਕੇ ਫਿਰ ਪੁੱਛੂੰਗਾ। ਵੱਡਾ ਸਵਾਲ ਅਸੀਂ ਇਸ ਡਿਬੇਟ ਦੇ ਵਿੱਚ ਇਹ ਪੁੱਛ ਰਹੇ ਹਾਂ, ਪੰਜਾਬ 'ਚ 2022 ਦੇ ਸਿਆਸੀ ਦੰਗਲ ਲਈ ਕਿਹੜਾ ਮਾਹੌਲ ਸਿਰਜਣ ਦੀ ਤਿਆਰੀ 'ਚ ਹੈ ਸਿਆਸਤ? ਵਿਰਸਾ ਸਿੰਘ ਵਲਟੋਆ, ਜਥੇਦਾਰ ਸਾਹਿਬ ਨੇ ਜਿਹੜਾ ਉਚਾਰਨ ਕੀਤਾ ਜਿਵੇਂ ਮਿਸਟਰ ਕਿੰਗਰਾ ਕਹਿ ਰਿਹਾ, ਉਹ ਉਚਾਰਨ ਜ਼ਿਆਦਾ ਸਖਤ ਨਹੀਂ ਕਰ ਦਿੱਤਾ ਗਿਆ ਵਲਟੋਆ ਸਾਹਿਬ? ਤਾਂ ਦੇਖੋ ਕੇਪੀ ਜੀ, ਤੁਸੀਂ ਵੀ ਬੀਤੇ ਦੇ ਵਿੱਚ ਨਿਗਾਹ ਮਾਰੋਗੇ ਨਾ, ਜਿਹੜੀਆਂ ਵੀ ਡੇਰਿਆਂ ਦੀਆਂ ਜਿਹੜੀਆਂ ਵੀ ਸੰਸਥਾਵਾਂ ਦੀਆਂ ਅਜਿਹੀਆਂ ਐਕਟੀਵਿਟੀਜ਼ ਰਹੀਆਂ ਨੇ ਤੇ ਕੇਂਦਰ ਸਰਕਾਰ ਉਹਨਾਂ ਦੇ ਵਿਰੁੱਧ ਕਿਸੇ ਨਾ ਕਿਸੇ ਰੂਪ ਦਾ ਜਿਹੜਾ ਉਹਨਾਂ ਨੂੰ ਬੈਨ ਕਰਨ ਦਾ, ਪਾਬੰਦ ਕਰਨ ਦਾ ਜਿਹੜਾ ਆ ਕਦਮ ਚੁੱਕਦੀਆਂ ਰਹੀਆਂ ਨੇ। ਭਾਵੇਂ ਕਿ ਰਾਜਨੀਤਿਕ ਤੌਰ 'ਤੇ ਜਦੋਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਾਂ ਦਲ ਖਾਲਸਾ ਵਰਗੀਆਂ ਜਥੇਬੰਦੀਆਂ ਆਪਦੇ ਹੱਕਾਂ ਲਈ ਲੜਦੀਆਂ ਸੀਗੀਆਂ, ਉਹਨਾਂ ਨੂੰ ਵੀ ਬੰਦ ਕੀਤਾ ਗਿਆ ਸੀਗਾ। ਪਰ ਯਾਦ ਹੋਏਗਾ ਕਿ ਤੁਹਾਨੂੰ RSS ਦੇ ਉੱਤੇ ਵੀ ਇੱਕ ਤਰ੍ਹਾਂ ਪਾਬੰਦੀ ਲੱਗੀ ਸੀਗੀ। ਆਨੰਦ ਮਾਰਗੀਆਂ ਤੇ ਲੱਗੀ ਸੀ, ਔਰ ਜਿਸ ਤੱਕ ਸਿਰਸਾ ਦੇ ਮੁਖੀ ਦੀਆਂ ਜਿਸ ਤਰ੍ਹਾਂ ਦੀਆਂ ਕਰਤੂਤਾਂ ਸਾਹਮਣੇ ਆਈਆਂ ਨੇ, ਕਤਲ ਕਰਾਤੇ ਯਾਰ, ਲੋੜਾ ਖੁਦਾ ਦਾ, ਬੇਅਦਬੀਆਂ ਕਰਵਾਤੀਆਂ, ਜੇ ਜਿਸ ਤਰ੍ਹਾਂ ਦੀ ਗੱਲ ਉੱਠ ਰਹੀ ਹੈ ਇੱਕ ਤਰ੍ਹਾਂ ਦੀ ਸਪਸ਼ਟ ਹੈ, ਔਰ ਜਿਸ ਤਰ੍ਹਾਂ ਦਾ ਉਹਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਦਾ ਸਤਿਗੁਰੂ ਬਣ ਕੇ ਬੈਠ ਗਿਆ ਸੀਗਾ, ਤੇ ਇਹ ਇੱਕ ਚੈਲੰਜ ਹੈ, ਇੱਕ ਸਮਾਜ ਦੇ ਅੰਦਰ ਇੱਕ ਧਾਰਮਿਕ ਜਿਹੜੀ ਸਾਡੀ ਬਿਰਤੀ ਹੈ ਉਹਨੂੰ ਅੱਗ ਲਾਉਣ ਵਾਲੀਆਂ ਗੱਲਾਂ ਉਸਨੇ ਕੀਤੀਆਂ, ਤੇ ਉਹਦੇ ਕਰਕੇ ਅੱਗ ਲੱਗੀ ਵੀ, ਔਰ ਅੱਗ ਲੱਗੀ ਵੀ, ਔਰ ਉਹਨਾਂ ਨੇ ਜਿਸ ਤਰ੍ਹਾਂ ਦੀਆਂ ਖੇਡਾਂ ਉਹਦੇ ਪ੍ਰੇਮੀਆਂ ਨੇ ਖੇਡੀਆਂ ਤੇ ਉਹ ਕਿਸੇ ਨੂੰ ਉਹਲਾ ਨਹੀਂ। ਤੇ ਜੇ ਇਹਨਾਂ ਲੋਕਾਂ ਨੂੰ ਨੱਥ ਨਹੀਂ ਪਾਈ ਜਾਂਦੀ, ਜੇ ਇਹਨਾਂ ਨੂੰ ਰੋਕ ਨਹੀਂ ਲਾਈ ਜਾਂਦੀ ਤੇ ਲੱਗ ਸਕਦੀ ਹੈ ਬੈਨ ਕਰਨਾ ਕੋਈ ਡੇਰਾ ਮੁਖੀ ਨੂੰ ਮਾਫੀ ਦਿੱਤੀ, ਤੁਹਾਨੂੰ ਉਸ ਮੁੱਦਿਆਂ ਤੇ ਵੀ ਆਉਣਾ ਚਾਹੀਦਾ ਫਿਰ ਬਲਟੋਆ ਸਾਹਿਬ? ਦੇਖੋ ਮੇਰੀ ਬੇਨਤੀ ਹੈ ਜੀ ਕੇਪੀ ਜੀ, ਡੇਰਾ ਮੁਖੀ ਨੂੰ ਮਾਫੀ ਦੇ ਸਵਾਲ ਦੇ ਉੱਤੇ ਅਕਾਲੀ ਦਲ ਨੂੰ ਇਨਵੋਲਵ ਕਰਨਾ ਇਹ ਆਪਣੇ ਆਪ 'ਚ ਹੀ ਇੱਕ ਜਿਹੜਾ ਕੀਤਾ ਗਿਆ ਪ੍ਰਚਾਰ ਹੈ, ਇੱਕ ਜਿਹੜੀ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਾਡੇ ਹੱਥ ਬਣ ਕੇ ਬੇਨਤੀ ਹੈ ਹੁਣ ਹੀ ਖੇੜਾ ਛੱਡ ਦਿਓ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਸ ਸਮੇਂ ਦੇ ਗਿਆਨੀ ਗੁਰਬਚਨ ਸਿੰਘ ਹੋਰੀ ਜਿਸ ਸਮੇਂ ਅਹੁਦਾ ਛੱਡਦੇ ਆ, ਰਿਟਾਇਰ ਨਹੀਂ ਹੋਏ ਜਾਂ ਉਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ ਹੋਈ ਕਿ ਜਾਂ ਉਹਨਾਂ ਨੂੰ ਕੋਈ ਹੋਰ ਵੱਡਾ ਅਹੁਦਾ ਦਿੱਤਾ ਗਿਆ ਹੈ, ਤੇ ਉਹ ਲਾਲਚ ਵੱਸ ਬੋਲ ਕੇ ਗਏ ਨੇ। ਉਹਨਾਂ ਨੇ ਵੀ ਕਿਹਾ ਕਿ ਮੈਥੋਂ ਗਲਤੀ ਹੋਈ, ਤੇ ਸਰਦਾਰ ਤਰਲੋਚਨ ਸਿੰਘ ਜਿਹੜੇ ਸਾਰੀ ਉਮਰ ਕਾਂਗਰਸ ਗਿਆਨੀ ਜੈਲ ਸਿੰਘ ਹੋਰਾਂ ਦੇ ਨਾਲ ਰਹੇ, ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਨੇ ਪਿਛਲੇ ਦਿਨੀ ਬੜੀ ਡਿਟੇਲ 'ਚ ਚਿੱਠੀ ਕਿਵੇਂ ਆਈ, ਚਿੱਠੀ ਕਿੱਥੇ ਗਈ, ਚਿੱਠੀ ਬਾਰੇ ਕੀ ਫੈਸਲਾ ਹੋਇਆ, ਉਹ ਸਾਰਾ ਕੁਝ ਜਿਹੜਾ ਆ ਉਹਨਾਂ ਨੇ ਵਿਖਿਆਨ ਕੀਤਾ। ਤੇ ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ 'ਚ ਇਨਵੋਲਵ ਗੱਲ ਪੂਰੀ ਕਰ ਲਿਓ ਜਿਹੜੇ ਸਰ 90-91 ਲੱਖ ਦੇ ਇਸ਼ਤਿਹਾਰ ਹੈ ਉਹਦੇ ਵਿੱਚ ਕਿਹਨੂੰ ਇਨਵੋਲਵ ਕਰੀਏ ਬਲਟੋਆ ਸਾਹਿਬ? ਇਹ ਦੇਖੋ ਜਦੋਂ ਜਿਸ ਤੱਕ ਚਿੱਠੀ ਦੀ ਗੱਲ ਹੈ, ਬਿਨਾਂ ਮੰਗਿਆਂ ਮਾਫੀ ਦੇ ਦਿੱਤੀ ਗਈ, ਉਹ ਤਾਂ ਚਿੱਠੀ ਦਾ ਸਪਸ਼ਟ ਹੋ ਗਿਆ, ਉਹ ਤਾਂ ਸਰਦਾਰ ਤਰਲੋਚਨ ਸਿੰਘ ਹੋਰਾਂ ਨੇ ਸਪਸ਼ਟ ਕਰ ਦਿੱਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਰਿਕਾਰਡ ਦੇ ਵਿੱਚ ਵੀ ਆ, ਉਹ ਚਿੱਠੀ ਦੇ ਸ਼ਬਦ ਵੀ ਸਾਰੇ ਕੁਛ ਨੇ, ਸ਼ਬਦਾਂ ਦੇ ਬਾਰੇ ਵੀ ਹੋਰ ਤਰ੍ਹਾਂ ਦਾ ਪ੍ਰਚਾਰ ਕੀਤਾ ਜਾਂਦਾ ਹੈ। ਤੇ ਚਲੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਇਹਦੇ ਨਾਲ ਜਿਹੜੀ ਕੜਤਨ ਘਟੂਗੀ, ਜੋ ਕੁਛ ਹੋਇਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਨਿਮਰਤਾ ਦੇ ਨਾਲ ਆਉਂਦਾ ਆ ਉਹਨੂੰ ਜਿਹੜਾ ਇੱਥੋਂ ਹਮੇਸ਼ਾ ਬਖਸ਼ਿਆ ਜਾਂਦਾ। ਗਿਆਨੀ ਜੈਲ ਸਿੰਘ ਹੋਰਾਂ ਨੂੰ ਤੁਹਾਨੂੰ ਯਾਦ ਹੋਏਗਾ ਕਿ ਸਿੱਖ ਪੰਥ ਚੋਂ ਖਾਰਜ ਕੀਤਾ ਗਿਆ ਸੀ, ਉਹਨਾਂ ਨੇ ਕੇਵਲ ਤੇ ਕੇਵਲ ਚਿੱਠੀ ਭੇਜੀ ਸੀ ਤੇ ਚਿੱਠੀ ਦੇ ਉੱਤੇ ਉਹਨਾਂ ਨੂੰ ਸਿੱਖ ਪੰਥ ਵਿੱਚ ਮੁੜ ਬਹਾਲ ਕਰ ਦਿੱਤਾ ਗਿਆ ਸੀ। ਔਰ ਜਿਹੜਾ ਦੂਸਰਾ ਤੁਸੀਂ ਸਵਾਲ ਕੀਤਾ ਹੈ ਕਿ ਮੱਧ ਵਾਲਾ,
ਹੁਣ ਮਦ ਵਾਲਾ ਪਤਾ ਨਹੀਂ ਕਿੱਥੋਂ ਗੱਲ ਕੱਢ ਲਈ ਜਾਂਦੀ ਹੈ ਜੀ ਅਕਾਲੀ ਦਲ ਨੇ ਮਦ ਲਈ ਸੀ। ਹੁਣ ਮੈਂ ਦੱਸਦਾ ਕਿ 2007 ਦੇ ਵਿੱਚ ਪਹਿਲੀ ਵਾਰ ਡੇਰਾ ਸਰਸਾ ਜਿਹੜਾ ਐਲਾਨ ਕਰਦਾ ਆ ਕਿ ਆਪਦਾ ਰਾਜਨੀਤਿਕ ਵਿੰਗ ਬਣਾ ਕੇ ਕਿ ਐਤਕੀ ਅਸੀਂ ਇੱਕ ਪਾਰਟੀ ਦੀ ਠੋਕ ਕੇ ਮਦ ਕਰਾਂਗੇ ਤੇ ਕਿਹਦੀ ਕਰਨੀ ਹੈ, ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਕਾਂਗਰਸ ਦੀ ਕਰਾਂਗੇ ਔਰ ਮਾਲਵੇ ਦੇ ਵਿੱਚੋਂ ਕਾਂਗਰਸ ਨੇ ਸਵੀਪ ਕੀਤਾ, ਬੜੀ ਵੱਡੀ ਪੱਧਰ ਤੇ ਸੀਟਾਂ ਜਿੱਤੀਆਂ। ਔਰ 2012 ਦੇ ਵਿੱਚ ਜਦੋਂ ਕਿ 2007 ਦੇ ਵਿੱਚ ਹੀ ਡੇਰਾ ਸਰਸਾ ਮੁਖੀ ਦੇ ਵਿਰੁੱਧ ਹੁਕਮਨਾਮਾ ਜਾਰੀ ਹੋ ਗਿਆ ਸੀ ਵੀ ਕੋਈ ਵੀ ਉਹਨਾਂ ਦਾ ਸਾਥ ਨਾ ਰੱਖੇ ਤੇ ਕੈਪਟਨ ਅਮਰਿੰਦਰ ਸਿੰਘ ਤੇ ਸਮੁੱਚੀ ਕਾਂਗਰਸ ਜਿਹੜੀ ਹੈ ਉਹ ਡੇਰੇ ਸਰਸੇ ਜਿੰਨੇ ਉਮੀਦਵਾਰ ਜਾਂਦੇ ਹੈ ਜਾ ਕੇ ਬੇਨਤੀ ਕਰਦੇ ਤੇ ਕੈਪਟਨ ਅਮਰਿੰਦਰ ਸਿੰਘ ਦੱਸ ਵੀ ਗਾਉਂਦੇ ਹੈ ਔਰ 2012 ਦੇ ਵਿੱਚ ਡੇਰਾ ਸਰਸਾ ਜਿਹੜਾ ਭੌਂ ਕੇ ਓਪਨਲੀ ਜਿਹੜਾ ਕਾਂਗਰਸ ਦੀ ਮਦਦ ਕਰਦਾ ਹੈ। ਤੁਸੀਂ ਦੱਸ ਦਿਓ 2017 ਦੀ ਗੱਲ ਜਿਹੜੀ ਕਰਦੇ ਹੈ ਕਿ ਪਤਾ ਨੀ ਵੋਟਾਂ ਲੈਣ ਦੀ ਖਤਰਾ, ਤੁਸੀਂ ਦੱਸ ਦਿਓ ਜੀ ਵੱਡਾ ਹੁਣ ਸੁਣ ਲਓ ਨਾ ਜੀ ਜੇ 2017 ਤੱਕ ਅਸੀਂ ਵੋਟਾਂ ਦੀ ਖਾਤਰ ਕੀਤਾ ਸੀ ਤੇ ਵੋਟਾਂ ਗਈਆਂ ਕਿੱਥੇ? ਚਲੋ ਵੱਡਵਾ ਸਾਹਿਬ ਮਾਰਸਾ ਵੱਡਵਾ ਇੱਕ ਮਿੰਟ ਠਹਿਰੋ, ਮਾਰਸਾ ਉਹਦਾ ਗਾੜਾ ਹੈ, ਬਠਿੰਡਾ ਉਹਦਾ ਗਾੜਾ ਹੈ, ਫਰੀਦਕੋਟ ਉਹਦਾ ਗਾੜਾ ਹੈ, ਹਾਂਜੀ ਤੇ ਮੋਗਾ ਉਹਦਾ ਗਾੜਾ ਹੈ, ਉਹਦੇ ਚ ਕੋਈ ਸੀਟ ਆਈ ਸਾਡੀ? ਚਲੋ ਮੈਨੂੰ ਸਰ ਵੱਡਵਾ ਸਾਹਿਬ ਇਹ ਦੱਸ ਦਿਓ ਜਿਹੜੀਆਂ ਜਿਹੜੀ ਤਨਖਾਹ ਲਾਈ ਜਾਂਦੀ ਹੈ ਧਾਰਮਿਕ ਸਜ਼ਾ ਦਿੱਤੀ ਜਾਂਦੀ ਹੈ ਉਹਦੇ ਵਿੱਚ ਅਕਾਲੀ ਦਲ ਦੇ ਕਿੰਨੇ ਮੈਂਬਰ ਸੀ ਸਰ? ਫਿਰ ਨਹੀਂ ਇਹ ਚ ਕੋਈ ਗ੍ਰਾਮਵਾਰੀ ਨਹੀਂ, ਜਿਹੜੇ ਲੋਕ ਉੱਥੇ ਗਏ ਨੇ ਉਹਨਾਂ ਨੇ ਕਾਹ ਕੀਤਾ ਆ, ਮੈਂ ਇਸ ਗੱਲ ਤੋਂ ਵਰੀ ਨਹੀਂ ਕਰਦਾ, ਚਾਹੇ ਉਹ ਜਿਹੜੇ ਵੀ ਗਏ ਪੰਜ ਗਏ ਆ ਸੱਤ ਗਏ ਆ, ਅੱਜ ਤੱਕ ਮਨਪ੍ਰੀਤ ਸਿੰਘ ਬਾਦਲ ਹੋਰੀ ਗਏ ਸੀਗੇ ਔਰ ਬੀਬੀ ਰਜਿੰਦਰ ਕੌਰ ਪੱਠਲ ਗਈ ਸੀ, ਸ੍ਰੀ ਅਕਾਲ ਤਖ਼ਤ ਸਾਹਿਬ ਨੇ ਤਲਬ ਕੀਤਾ ਆਈ। ਚਲੋ ਸਾਰੇ ਸਾਰੇ ਗਏ, ਸਾਰੇ ਗਏ ਦਾ ਮਤਲਬ ਕੰਗ ਸਾਹਿਬ, ਹਾਂ ਕੰਗ ਸਾਹਿਬ ਬੋਲੋ ਕੀ ਕਹਿਣਾ ਚਾਹ ਰਹੇ ਹੋ? ਦੇਖੋ ਕੇਪੀ ਜੀ ਗੱਲ ਇਹ ਆ ਜਿੱਥੋਂ ਤੱਕ ਬਲਟੂਆ ਸਾਹਿਬ ਦੀ ਗੱਲ ਹੈ, ਬਲਟੂਆ ਸਾਹਿਬ ਸਿੱਖ ਸੰਘਰਸ਼ ਦੇ ਸਿਪਾਹੀ ਆ, ਇਹ ਪੰਥਕ ਹੈ, ਮੈਂ ਬਿਲਕੁਲ ਇਹ ਤੇ ਮੈਨੂੰ ਕੋਈ ਸ਼ੱਕ ਨਹੀਂ ਹੈ, ਮੈਂ ਇਹਨਾਂ ਦੀ ਇੱਜ਼ਤ ਵੀ ਕਰਦਾ ਕਦਰ ਵੀ ਕਰਦਾ, ਲੇਕਿਨ ਇਹ ਬੇਅਦਬੀਆਂ ਦਾ ਜਿਹੜਾ ਮੁੱਢ ਹੈ ਨਾ ਇਹ 2009 ਤੋਂ ਵੱਜਦਾ ਹੈ, ਜਦੋਂ ਇਹ ਡੇਰੇ ਵਾਲਾ ਬਾਬਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰੀਸ ਕਰਨ ਦੀ ਕੋਸ਼ਿਸ਼ ਕਰਦਾ ਉਹ ਜਿਹਾ ਜਿਹੜਾ ਜਾਮਾ ਪਾ ਕੇ, ਉਸ ਤੋਂ ਬਾਅਦ ਉਹਨੂੰ ਮਾਫੀ ਦਵਾਈ ਜਾਂਦੀ। 2007 ਦਾ ਮਾਮਲਾ ਹੈ, 2007 ਖਾਸ ਕਰ ਕੇਪੀ ਜਦੋਂ ਸਾਡੇ ਇੰਸਟੀਟਿਊਸ਼ਨ ਹੈ ਉਦੋਂ ਵਲਟੋਆ ਸਾਹਿਬ ਹੁਣ ਅਸੀਂ ਹੋਏ ਸਾਡੀ ਕੋਈ ਹੈਸੀਅਤ ਹੀ ਨਹੀਂ ਹੈ। ਇਹ ਗਿਆਨੀ ਗੁਰਮੁਖ ਸਿੰਘ ਜਿਹੜੇ ਕਿ ਅਕਾਲ ਤਖ਼ਤ ਸਾਹਿਬ ਦੇ ਹੁਣ ਗ੍ਰੰਥੀ ਹੈ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਜਥੇਦਾਰ ਹੈ ਸਾਡੇ ਅਕਾਲ ਤਖ਼ਤ ਸਾਹਿਬ ਦੇ ਔਰ ਬਾਕੀ ਤਖ਼ਤਾਂ ਦੇ, ਉਹਨਾਂ ਨੂੰ ਤਲਬ ਕੀਤਾ ਗਿਆ ਚੰਡੀਗੜ੍ਹ ਮੁੱਖ ਮੰਤਰੀ ਬਾਦਲ ਸਾਹਿਬ ਦੀ ਕੋਠੀ। ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ? ਅਗਰ ਗਿਆਨੀ ਗੁਰਮੁਖ ਸਿੰਘ ਝੂਠ ਬੋਲ ਰਿਹਾ ਤੇ ਉਹ ਅਕਾਲ ਤਖ਼ਤ ਤੇ ਜਿਹੜਾ ਹੈੱਡ ਗ੍ਰੰਥੀ ਕਿਉਂ ਉਹਨੂੰ ਨਵਾਜਿਆ ਗਿਆ? ਇਸ ਕਰਕੇ ਆਪਣੇ ਆਪ ਚ ਕੌਂਟਰਾਡਿਕਟ ਹੈ। ਇਹ ਸ਼ੁਰੂਆਤੀ ਸਿੱਖ ਇੰਸਟੀਟਿਊਸ਼ਨ ਦੀ ਜਿਹੜੀ ਮਰਿਆਦਾ 'ਚ ਢਾਹ ਲੱਗੀ ਹੈ ਉਦੋਂ ਤੋਂ ਸ਼ੁਰੂ ਹੋਈ ਹੈ, ਔਰ ਡੇਰੇ ਵਾਲਿਆਂ ਦੀ ਹਿੰਮਤ ਇੰਨੀ ਵੱਧਦੀ ਗਈ ਕਿ 2015 ਜਿਹੜੀ ਆ ਬੇਅਦਬੀ ਦੇ ਕੰਮ ਹੋਏ ਔਰ ਬੇਅਦਬੀ ਦੇ ਕੰਮ ਕਰਨ ਵਾਲਿਆਂ ਨੂੰ ਬਚਾਇਆ ਗਿਆ 2017 ਦੀਆਂ ਵੋਟਾਂ ਵਾਸਤੇ। ਇਹ ਵੋਟ ਬੈਂਕ ਦੀ ਪੋਲਿਟਿਕਸ ਕਰਕੇ ਸਿੱਖਾਂ ਦਾ ਸਿੱਖ ਕੌਮ ਦਾ ਨੁਕਸਾਨ ਹੋਇਆ। ਠੀਕ, ਕੁਲਦੀਪ ਸਿੰਘ ਧਾਲੀਵਾਲ, ਤੁਸੀਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੇਅਦਬੀ ਮਾਮਲੇ ਵਿੱਚ ਬਿਲਕੁਲ ਚੁੱਪ, ਬੋਲਦੇ ਨਹੀਂ ਪਏ? ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ, ਰਾਜਨੀਤੀ ਨਹੀਂ ਹੋਣੀ ਚਾਹੀਦੀ। ਕੁਲਦੀਪ ਸਿੰਘ ਧਾਲੀਵਾਲ, ਕੁਲਦੀਪ ਸਿੰਘ ਧਾਲੀਵਾਲ, ਰਾਜਨੀਤੀ ਤੋਂ ਪਾਸੇ ਹੋ ਕੇ ਮੈਨੂੰ ਦੱਸੋ ਉਹਦੇ ਵਿੱਚ ਤੁਹਾਨੂੰ ਕਿੰਦੀ ਕੁਤਾਹੀ ਲੱਗ? ਇੱਕ ਮਿੰਟ ਕੁਲਦੀਪ ਸਿੰਘ ਧਾਲੀਵਾਲ, ਰਾਜਨੀਤੀ ਉੱਪਰ ਉੱਠ ਕੇ ਮੈਨੂੰ ਦੱਸੋ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜਿਹੜੀ ਬੇਅਦਬੀ ਹੋਈ ਹੈ ਤੁਹਾਨੂੰ ਉਹਦੇ ਵਿੱਚ ਕਿੰਦੀ ਕੁਤਾਹੀ ਲੱਗਦੀ ਹੈ, ਕਿਹੜੀ ਸਾਜ਼ਿਸ਼ ਲੱਗਦੀ ਹੈ ਮਿਸਟਰ ਧਾਲੀਵਾਲ? ਦੇਖੋ ਮੈਂ ਕਦੇ ਵੀ ਰਾਜਨੀਤਿਕ ਆਗੂ ਹੋਣ ਦੇ ਨਾਤੇ ਮੈਂ ਕੋਈ ਵੀ ਕਿੰਤੂ ਉਹਦੇ ਤੇ ਜਾਂ ਮੈਂ ਆਪਦਾ ਕਮੈਂਟ ਨਹੀਂ ਦਊਂਗਾ। ਧਾਲੀਵਾਲ ਸਾਹਿਬ, ਇਹਨਾਂ ਨੇ ਡੇਰਾ ਪ੍ਰੇਮੀ ਤੇ ਸਵਾਲ ਚੁੱਕੇ ਹੈ, ਉਹ ਮੁਲਜ਼ਮ ਵੀ ਹੈ, ਮੈਂ ਇਸ ਕਰਕੇ ਤੁਹਾਡੇ ਤੋਂ ਪੁੱਛ ਰਿਹਾ, ਇਹ ਕਹਿ ਰਹੇ ਡੇਰੇ ਨੂੰ ਬੈਨ ਕਰ ਦਿਓ, ਅਕਾਲੀ ਦਲ ਹਮਾਇਤ ਕਰਦਾ ਪਿਆ ਜਥੇਦਾਰ ਸਾਹਿਬ ਦੇ ਉਚਾਰਨ ਦੇ ਨਾਲ ਖੜਾ, ਤੁਸੀਂ ਕਿਉਂ ਨਹੀਂ ਖੜ ਪਾ ਰਹੇ? ਮੈਂ ਪਹਿਲਾਂ ਵੀ ਆਪਦੀ ਇਹੀ ਗੱਲ ਰੱਖੀ ਹੈ ਕਿ ਜਥੇਦਾਰ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਉਹਨਾਂ ਨੂੰ ਵੀ ਭਾਰਤ ਦਾ ਸੰਵਿਧਾਨ ਹੱਕ ਦਿੰਦਾ ਹੈ ਔਰ ਡੇਰੇ ਨੂੰ ਵੀ ਆਪਦੀ ਗੱਲ ਰੱਖਣ ਦਾ ਹੱਕ ਦਿੰਦਾ ਹੈ। ਜੋ ਵੀ ਕੋਈ ਫੈਸਲਾ ਹੋਣਾ ਚਾਹੀਦਾ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਹੋਣਾ ਚਾਹੀਦਾ, ਇਹਦੇ 'ਚ ਪਾਰਟੀ ਆਪਦਾ ਪੱਖ ਰੱਖ ਹੀ ਨਹੀਂ ਸਕਦੀ ਕਿਉਂਕਿ ਧਾਰਮਿਕ ਜਿਹੜੀ ਹੈਗੀ ਆ ਦੋਨਾਂ ਨੂੰ ਆਜ਼ਾਦੀ ਆਪਦੀ ਗੱਲ ਕਹਿਣ ਦੀ। ਮੈਂ ਇੱਕ ਇੰਨੀ ਗੱਲ ਕਹਿ ਸਕਦੀ, ਜੇ ਭਾਰਤੀ ਜਨਤਾ ਪਾਰਟੀ ਦੇ ਕੰਗ ਸਾਹਿਬ ਨੇ ਇਲਜ਼ਾਮ ਲਾਇਆ ਤਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਜਦੋਂ ਮਾਣਯੋਗ ਅਦਾਲਤ ਨੇ ਡੇਰਾ ਮੁਖੀ ਨੂੰ ਕਹਿਤਾ ਸੀ ਕਿ ਇਹਦੇ ਤੇ ਜਿਹੜਾ ਇਹਨੂੰ ਪੇਸ਼ ਕਰਨਾ, ਉੱਥੇ ਹਰਿਆਣਾ ਦੀ ਬੀਜੇਪੀ ਸਰਕਾਰ ਸੀ ਔਰ ਕੋਈ ਵੀ 1% ਕੁਤਾਹੀ ਨਹੀਂ ਬਖਸ਼ੀ ਗਈ ਉਹਨੂੰ ਪਕੜਨ ਦੇ ਵਿੱਚ।
ਦੂਜਾ ਜਦੋਂ ਦਾ ਬੀਆਰਬੀ ਕਾਂਡ ਦੇ ਵਿੱਚ ਕਾਂਗਰਸ ਡੇਰਾ ਮੁਖੀ ਨੂੰ ਤਲਬ ਨਹੀਂ ਕਰ ਸਕੀ ਅੱਜ ਤੱਕ ਉਹਨੂੰ ਲਿਆ ਨਹੀਂ ਸਕੀ ਵਰਾਂਟਾ ਤੇ ਇਹ ਬਹੁਤ ਇੰਪੋਰਟੈਂਟ ਸਵਾਲ ਹੈ ਬਹੁਤ ਇੰਪੋਰਟੈਂਟ ਸਵਾਲ ਹਰਿਆਣਾ ਸਰਕਾਰ ਕਹਿੰਦੀ ਰਹੀ ਹੈ ਭਾਈ ਲੈ ਜੋ ਇਹਨੂੰ ਲੈ ਜੋ ਉੱਥੇ ਇਹਨੇ ਤੋਂ ਲੈ ਲਓ ਬਿਆਨ ਬਹੁਤ ਇੰਪੋਰਟੈਂਟ ਸਵਾਲ ਹੈ ਬਹੁਤ ਇੰਪੋਰਟੈਂਟ ਸਵਾਲ ਹੈ ਇਹ ਨਹੀਂ ਮੈਨੂੰ ਪਤਾ ਹਰਿਆਣਾ ਸਰਕਾਰ ਕਹਿੰਦੀ ਰਹੀ ਕਿ ਨਹੀਂ ਕਹਿੰਦੀ ਰਹੀ ਇਹ ਤੁਹਾਡੇ ਕੋਲੋਂ ਤੁਹਾਡੇ ਵਾਲਾ ਬਿਆਨ ਹੈ ਹਰਜੀਤ ਸਿੰਘ ਕਿੰਗਰਾ ਲਾਸਟ ਤੁਹਾਡੀ ਸਟੇਟਮੈਂਟ ਚਾਹੀਦੀ ਮੈਨੂੰ ਹਰਦੀਪ ਸਿੰਘ ਕਿੰਗਰਾ ਡੇਰਾ ਮੁਖੀ ਦੇ ਖਿਲਾਫ ਤੁਸੀਂ ਵੀ ਬੜਾ ਹੁਣ ਬੋਲੇ ਹੋ ਹਰਦੀਪ ਸਿੰਘ ਕਿੰਗਰਾ ਬੜਾ ਖੁੱਲ੍ਹ ਕੇ ਬੋਲੇ ਹੋ ਪਹਿਲਾਂ ਵੀ ਬੋਲਦੇ ਰਹੇ ਹੋ ਆਪਦੀ ਪਾਰਟੀ ਲਾਈਨ ਤੋਂ ਉੱਪਰ ਹੋ ਕੇ ਬੋਲਦੇ ਹੋ ਡੇਰਾ ਮੁਖੀ ਨੂੰ ਪ੍ਰੋਡਕਸ਼ਨ ਵਾਰੰਟ 'ਤੇ ਕਿਉਂ ਨਹੀਂ ਲਿਆ ਸਕੀ ਪੰਜਾਬ ਸਰਕਾਰ ਇਹਦੇ ਵਿੱਚ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਗੁਨੇਗਾਰ ਹੈ ਇਹ ਤਾਂ ਸਵਾਲ ਜਿਹੜਾ ਹੈ ਇਹ ਪੁੱਛੋ ਇਨਵੈਸਟੀਗੇਸ਼ਨ ਆਫੀਸਰ ਕੋਲੇ ਫੁੱਲ ਪਾਵਰ ਹੁੰਦੀ ਹੈ ਜੁਡੀਸ਼ੀਅਲ ਪਾਵਰ ਵੀ ਹੁੰਦੀ ਹੈ ਉਹਦੇ ਕੋਲੇ ਤੁਹਾਨੂੰ ਪਤਾ ਨਹੀਂ ਸੈਮੀ ਜੁਡੀਸ਼ੀਅਲ ਹੁੰਦੀ ਹੈ ਇਨਕੁਆਇਰੀ ਇਹ ਤਾਂ ਸਵਾਲ ਮੈਂ ਕੰਗ ਸਾਹਿਬ ਨੂੰ ਪੁੱਛਦਾ ਕਿ ਜਿਹੜੇ ਵਿਜੇ ਪ੍ਰਤਾਪ ਸਿੰਘ ਦੇ ਤੁਸੀਂ ਗੁਣ ਗਾਈ ਜਾਂਦੇ ਹੋ ਉਹਨੂੰ ਪੁੱਛੋ ਵੀ ਤੂੰ ਕਿਉਂ ਨਹੀਂ ਵਧਿਆ ਗਾ ਇਹਦੇ ਚ ਇਹ ਕੋਈ ਚੀਫ ਮਿਨਿਸਟਰ ਨਹੀਂ ਉਹਨੂੰ ਰੋਕ ਸਕਦਾ ਮੈਂ ਇਨਵੈਸਟੀਗੇਸ਼ਨਾਂ ਕੀਤੀਆਂ ਤੁਹਾਨੂੰ ਮੈਂ ਅਖਬਾਰ ਤੋਂ ਹੀ ਦਿਖਾ ਸਕਦਾ ਕਿੰਗਰਾ ਅਪੁਆਇੰਟਡ ਕਮਿਸ਼ਨਰ ਆਫ ਇਨਕੁਆਇਰੀ ਨਾਓ ਦਾ ਟਰੁੱਥ ਵਿਲ ਪ੍ਰਵੇਲ ਉੱਥੇ ਵੀ ਸਰਕਾਰ ਸੀ ਮੇਰੀ ਸਭ ਉੱਥੇ ਪੰਜਾਬ ਦੇ ਉੱਥੇ ਹਿਮਾਚਲ ਦੇ ਵਿੱਚ ਨਹੀਂ ਕਿੰਗਰਾ ਸਾਹਿਬ ਇੱਕ ਮਿੰਟ ਸਰ ਕਿੰਗਰਾ ਸਾਹਿਬ ਇੱਕ ਮਿੰਟ ਸਰ ਸੁਣ ਲਓ ਸਰ ਬੋਲਿਓ ਤੁਸੀਂ ਬੋਲਿਓ ਕਿੰਗਰਾ ਸਾਹਿਬ ਬੋਲਿਓ ਸਰ ਕਿੰਗਰਾ ਸਾਹਿਬ ਮੈਂ ਨਹੀਂ ਰੋਕਦਾ ਤੁਹਾਨੂੰ ਕਿੰਗਰਾ ਸਾਹਿਬ ਫਿਰ ਤੁਹਾਡੇ ਮੰਤਰੀ ਜਿਹੜੇ ਸਿਫਾਰਸ਼ਾਂ ਕਰਦੇ ਪਏ ਸੀ ਕਿਉਂ ਵਿਜੇ ਪ੍ਰਤਾਪ ਦੀਆਂ ਮੁੱਖ ਮੰਤਰੀ ਕੋਲ ਜਾਂਦੇ ਸੀ ਉਹ ਸੁੱਤੇ ਪਏ ਸਾਰੇ ਸਰ ਇੰਨੇ ਸਾਲ ਯਾਰ ਦੇਖੋ ਤੈਨੂੰ ਮੈਂ ਦੱਸਦਾ ਪੰਜਾਬ ਦੇ ਵਿੱਚ ਪੁਲਿਸ ਰਾਜ ਦਾ ਬੋਲਬਾਲਾ ਰਿਹਾ ਹੈ ਔਰ ਰਹੇਗਾ ਪੁਲਿਸ ਰਾਜ ਹੈ ਅਸੀਂ ਕੀ ਕਰਦੇ ਬਟਵਾ ਸਾਹਿਬ ਲਾਸਟ ਸਟੇਟਮੈਂਟ ਤੁਹਾਡੀ ਬਟਵਾ ਸਾਹਿਬ ਆਪਾਂ ਡਿਬੇਟ ਕਲੋਜ਼ ਕਰਨੀ ਹੈ ਪਲੀਜ਼ ਕਿ ਸਾਡੇ ਸਮਾਜ ਕਿੰਗਰਾ ਸਾਹਿਬ ਪਲੀਜ਼ ਹਾਂ ਬੋਲੋ ਬਲਟੋ ਸਾਹਿਬ ਸਾਡੇ ਸਮਾਜ ਦੇ ਅੰਦਰ ਧਾਰਮਿਕ ਬੇਅਦਬੀ ਤੇ ਕਿਸੇ ਧੀ ਭੈਣ ਦੀ ਬੇਇੱਜ਼ਤੀ ਕਰਨਾ ਉਹਨੂੰ ਬੇਇੱਜ਼ਤ ਕਰਨਾ ਇਹਨੂੰ ਸਭ ਤੋਂ ਮਾੜਾ ਮੰਨਿਆ ਜਾਂਦਾ ਔਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਕਰਨ ਵਾਲਾ ਤੇ ਧੀਆਂ ਭੈਣਾਂ ਦੀ ਬੇਪਤੀ ਕਰਨ ਵਾਲਾ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਣਾ ਚਾਹੀਦਾ ਮੈਨੂੰ ਖੁਸ਼ੀ ਹੈ ਕਿ ਅੱਜ ਸਾਡੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਹੈ ਕਿ ਬੇਅਦਬੀ ਦੇ ਦੋਸ਼ੀ ਨਹੀਂ ਬਖਸ਼ੇ ਜਾਣਗੇ ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਪੰਜਾਬ ਦੀ ਆਈਐਸ ਲੇਡੀ ਆਫੀਸਰ ਜਿਹਨਾਂ ਦੀ ਉਹਨਾਂ ਨੇ ਬੇਪਤੀ ਕੀਤੀ ਹੈ ਜਿਹਨਾਂ ਨੇ ਉਹਨਾਂ ਨਾਲ ਮੀਟੂ ਕੀਤਾ ਆ ਜਿਹਨਾਂ ਨੇ ਉਹਨਾਂ ਨਾਲ ਛੇੜਖਾਨੀ ਕੀਤੀ ਹੈ ਉਹਨਾਂ ਨੂੰ ਸਾਫ਼ ਕੌਣ ਦੇਊ ਪੰਜਾਬ ਦੀ ਸਮੁੱਚੀਆਂ ਧੀਆਂ ਭੈਣਾਂ ਕੋਲੋਂ ਮਾਫ਼ੀ ਮੰਗਣ ਕੇ ਮੈਂ ਮੈਥੋਂ ਗਲਤੀ ਹੋਈ ਸੀਗੀ ਔਰ ਮੈਂ ਮਹਿਸੂਸ ਕਰਦਾ ਕਿ ਜਦ ਤੱਕ ਫਿਰ ਜੇ ਅਜਿਹੇ ਮੁੱਖ ਮੰਤਰੀ ਨੇ ਤੇ ਫਿਰ ਪੰਜਾਬ ਦੀਆਂ ਧੀਆਂ ਭੈਣਾਂ ਉਹਨਾਂ ਨੂੰ ਇਕੱਲਿਆਂ ਮਿਲਣ 'ਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਨਗੇ ਚਲੋ ਬਹੁਤ ਧੰਨਵਾਦ ਬਟਵਾ ਸਾਹਿਬ ਕਿੰਗਰਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਕੁਲਦੀਪ ਸਿੰਘ ਧਾਲੀਵਾਲ ਤੁਹਾਡਾ ਬਹੁਤ ਧੰਨਵਾਦ ਮਲਵਿੰਦਰ ਸਿੰਘ ਕੰਗ ਤੁਹਾਡਾ ਬਹੁਤ ਧੰਨਵਾਦ ਇਹ ਬੇਅਦਬੀ ਦਾ ਮਾਮਲਾ ਅਤੇ ਮੁੱਖ ਮੰਤਰੀ ਦਾ ਬਿਆਨ ਸੀਗਾ ਅਤੇ ਉਸ ਬਿਆਨ ਦੇ ਨਾਲ SGPC ਦੇ ਪ੍ਰਧਾਨ ਦਾ ਵੀ ਬਿਆਨ ਹੈ ਅਤੇ ਕੁੰਵਰ ਵਿਜੇ ਪ੍ਰਤਾਪ ਜਿਹੜੇ ਜਾਂਚ ਟੀਮ ਦੇ ਹਿੱਸਾ ਰਹੇ ਨੇ ਉਹਨਾਂ ਦਾ ਵੀ ਬਿਆਨ ਹੈਗਾ ਅਤੇ
ਇਹ ਸਾਰੀਆਂ ਬਿਆਨਬਾਜ਼ੀਆਂ ਹੋ ਰਹੀਆਂ, ਸਾਡਾ ਸਵਾਲ ਇਹੀ ਹੈ ਬੇਅਦਬੀ ਅਤੇ ਬਿਆਨਾਂ ਤੋਂ ਅੱਗੇ ਕੀ ਹੈ? 2022 ਦੇ ਲਈ ਕਿਤੇ ਮਾਹੌਲ ਤਾਂ ਨਹੀਂ ਸਿਰਜਿਆ ਜਾ ਰਿਹਾ ਕਿ ਬਿਆਨਾਂ ਦੇ ਨਾਲ ਤੁਹਾਨੂੰ ਫਿਰ ਉਲਝਾਇਆ ਜਾਵੇ? ਇਹਨਾਂ ਤੋਂ ਇਕੱਲਾ ਇਕੱਲਾ ਸਵਾਲ ਪੁੱਛਿਓ ਜੋ ਤੁਹਾਡੇ ਤੋਂ ਵੋਟਾਂ ਮੰਗਣ ਆਉਣਗੇ, ਇਸ ਕਰਕੇ ਮੈਂ ਡਿਬੇਟ ਕਰਦਾ ਵਾਰ ਵਾਰ। ਬਹੁਤ ਧੰਨਵਾਦ।